ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਯਾਨੀ ਕਿ ਸ਼ਮਾ ਪੰਗੂ ਵੱਲੋਂ ਵੀਜ਼ਾ ਟਾਕ ਟਾਈਮ ਇੱਕ ਵਾਰੀ ਫਿਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ। ਔਰ ਇਹਦੇ ਵਿੱਚ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ। ਤੇ ਸਭ ਤੋਂ ਪਹਿਲਾਂ ਉਹਨਾਂ ਕੋਲੋਂ ਆਪਾਂ ਜੋ ਅਪਡੇਟਸ ਨੇ ਆਸਟ੍ਰੇਲੀਅਨ ਇਮੀਗ੍ਰੇਸ਼ਨ ਰਿਲੇਟਿਡ ਉਹ ਅਪਡੇਟਸ ਲਵਾਂਗੇ, ਫਿਰ ਗੱਲ ਕਰਾਂਗੇ ਕਿਉਂਕਿ ਬਜਟ ਹੁਣੇ ਆਸਟ੍ਰੇਲੀਆ ਦਾ ਉਹਨਾਂ ਨੇ ਦੱਸਿਆ ਕਿ ਬਜਟ ਦੇ ਵਿੱਚ ਕਿਹੜੀਆਂ ਚੇਂਜਸ ਨੇ ਤੇ ਬਜਟ ਕੀ ਹੋਵੇਗਾ ਆਉਣ ਵਾਲੇ ਸਾਲ ਵਾਸਤੇ। ਤੇ ਨਾਲ ਦੀ ਨਾਲ ਕਿਉਂਕਿ ਬਜਟ ਜਦੋਂ ਰਿਲੀਜ਼ ਹੁੰਦਾ ਉਹਦੇ ਨਾਲ ਹੀ ਇਮੀਗ੍ਰੇਸ਼ਨ ਦੇ ਉੱਤੇ ਵੀ ਕਾਫੀ ਜ਼ਿਆਦਾ ਇਸ ਦਾ ਅਸਰ ਪੈਂਦਾ ਹੈ, ਤੇ ਉਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬਜਟ ਦਾ ਕੀ ਅਸਰ ਪਿਆ ਤੇ ਕਿਹੜੀਆਂ ਆਕੂਪੇਸ਼ਨਸ ਜਿਹੜੀਆਂ ਨੇ ਉਹ ਨੀਅਰ ਫਿਊਚਰ ਦੇ ਵਿੱਚ ਉਹਨਾਂ ਨੂੰ ਫਾਇਦਾ ਹੋਣ ਵਾਲਾ ਆ, ਜਾਂ ਫਿਰ ਜਿਹੜੀਆਂ ਕਿ ਲਿਸਟ ਦੇ ਵਿੱਚ ਆਉਣ ਵਾਲੀਆਂ ਉਹਨਾਂ ਬਾਰੇ ਗੱਲਬਾਤ ਕਰਾਂਗੇ। ਤੇ ਹੋਰ ਕਿਸ ਤਰ੍ਹਾਂ ਦੀਆਂ ਚੇਂਜਸ ਆਉਣ ਵਾਲੀਆਂ ਨੇ ਉਹਦੇ ਬਾਰੇ ਸਾਰੀ ਆਪਾਂ ਇਨਫੋਰਮੇਸ਼ਨ ਲੈਣੀ ਹੈ ਤਨਵੀ ਜੀ ਕੋਲੋਂ। ਤੇ ਤੁਸੀਂ ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਤੇ ਉਹ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਬਟ ਉਸ ਤੋਂ ਪਹਿਲਾਂ ਅਸੀਂ ਤਨਵੀ ਜੀ ਨੂੰ ਵੈਲਕਮ ਕਰ ਲੈਂਦੇ ਹਾਂ। ਹਾਂਜੀ ਤਨਵੀ ਜੀ, ਬਹੁਤ ਸਵਾਗਤ ਤੁਹਾਡਾ। ਥੈਂਕ ਯੂ ਸ਼ਮਾ ਜੀ। ਹਾਂਜੀ, ਤੇ ਸਾਰਿਆਂ ਤੋਂ ਪਹਿਲਾਂ ਤੇ ਆਪਾਂ ਅਪਡੇਟਸ ਹੀ ਲੈ ਲਈਏ ਕਿਉਂਕਿ ਬਹੁਤ ਨਿਊਜ਼ ਆ ਰਹੀਆਂ ਹੈ ਨਾ ਵੱਖਰੀਆਂ ਕਿ ਆਹ ਚੇਂਜਸ ਆ ਗਈਆਂ, ਉਹ ਚੇਂਜਸ ਆ ਗਈਆਂ, ਹੈ ਨਾ। ਤੇ ਤੁਸੀਂ ਇੱਕ ਵਾਰੀ ਦੱਸ ਦਿਓ ਕਿ ਕੀ ਅਪਡੇਟਸ ਨੇ। ਅਪਡੇਟਸ ਸ਼ਮਾ ਜੀ, ਸਭ ਤੋਂ ਪਹਿਲਾਂ ਆਪਾਂ ਸਟੂਡੈਂਟ ਵੀਜ਼ਾ ਵਾਲੇ ਬੱਚਿਆਂ ਨਾਲ ਹੀ ਗੱਲ ਕਰ ਲੈਂਦੇ ਹਾਂ। ਸਟੂਡੈਂਟ ਵੀਜ਼ਾ ਹੋਲਡਰਸ ਜਿਹੜੇ ਸੀਗੇ ਉਹ ਹੁਣ ਤੱਕ ਇਨਫੈਕਟ 2000 ਆਲਾ ਲਈ ਆਪਾਂ 22 ਦੀ ਬਿਗਨਿੰਗ ਤੋਂ ਉਹਨਾਂ ਨੂੰ ਫੁੱਲ ਵਰਕ ਰਾਈਟਸ ਦੀ ਬੇਸਿਕਲੀ ਅਨਲਿਮਿਟਿਡ ਵਰਕ ਆਵਰਸ ਦੀ ਉਹਨਾਂ ਨੂੰ ਇੱਕ ਸੌਖੀ ਉਹ ਆਪਸ਼ਨ ਮਿਲੀ ਹੋਈ ਸੀਗੀ, ਜਿਹੜੀ ਕਿ ਹਾਲੇ ਤੱਕ ਕੰਟੀਨਿਊ ਹੁੰਦੀ ਆ ਰਹੀ ਸੀਗੀ। 1 ਜੁਲਾਈ ਤੋਂ ਇਮੀਗ੍ਰੇਸ਼ਨ ਮਿਨਿਸਟਰ ਨੇ ਕਨਫਰਮ ਕਰਤਾ ਹੈ ਕਿ ਹੁਣ ਉਹ ਵਾਪਸ ਆਪਣੇ ਟੈਂਪਰੇਰੀ ਲਾਈਕ ਪਾਰਟ ਟਾਈਮ ਵਰਕ ਰਾਈਟਸ ਤੇ ਚਲੇ ਜਾਣਗੇ। ਉਹਨਾਂ ਦੀ ਜਿਹੜੀ ਲਿਮਿਟੇਸ਼ਨ ਹੈ ਇਸ ਵਾਰੀ ਰਾਦਰ ਦੈਨ 40 ਆਵਰਸ ਪਰ ਫੋਰਟਨਾਈਟ ਉਹ ਵਧਾ ਕੇ 48 ਆਵਰਸ ਪਰ ਫੋਰਟਨਾਈਟ ਹੋ ਜਾਏਗੀ, ਜਿਹੜੀ ਕਿ ਰਫਲੀ 24 ਘੰਟੇ ਪਰ ਵੀਕ ਦੇ ਅਰਾਊਂਡ ਬੱਚੇ ਯੂਜ਼ ਕਰ ਸਕਦੇ ਨੇ। ਹੁਣ ਇਹਦੇ 'ਚ ਇਹਨਾਂ ਨੇ ਜਿਹੜਾ ਇੱਕ ਚੀਜ਼ ਐਡ ਆਨ ਕਰੀ, ਇਹ ਚੀਜ਼ ਪਹਿਲਾਂ ਅਨਾਉਂਸ ਹੋ ਗਈ ਸੀਗੀ, ਬਟ ਜਿਹੜੀ ਇਹਦੇ 'ਚ ਚੀਜ਼ ਐਡ ਹੋਈ ਹੈ ਉਹ ਹੋਈ ਹੈ ਕਿ ਏਜ ਕੇਅਰ ਸੈਕਟਰ 'ਚ ਜਿਹੜੇ ਬੱਚੇ ਕੰਮ ਕਰ ਰਹੇ ਨੇ ਦੇ ਵਿਲ ਕੰਟੀਨਿਊ ਟੂ ਅਵੇਲ ਦ ਫੁੱਲ ਵਰਕ ਰਾਈਟਸ 31 December ਦਿਸ ਈਅਰ ਤੱਕ। ਜੇ ਉਹ ਤੋਂ ਬਾਅਦ ਵੀ ਅੱਗੇ ਫਰਦਰ ਵਧਾਉਂਦੇ ਨੇ ਉਹ ਵਿਲ ਓਬਵੀਅਸਲੀ ਵੇਟ ਐਂਡ ਵਾਚ, ਬਟ ਐਟ ਦ ਮੋਮੈਂਟ ਇਹਦੇ ਨਾਲ ਇਹ ਇੰਡੀਕੇਸ਼ਨ ਆ ਰਹੀ ਹੈ ਕਿ ਇਹਨਾਂ ਕੋਲ ਏਜਡ ਕੇਅਰ ਸੈਕਟਰ ਦੇ ਵਿੱਚ ਕਾਫੀ ਘੱਟ ਹੋਈ ਵੀ ਹੈ, ਕਿਉਂਕਿ ਏਜ ਕੇਅਰ ਸੈਕਟਰ ਦੇ ਨਾਲ ਰਿਲੇਟਡ ਇਹਨਾਂ ਨੇ ਹੋਰ ਵੀ ਬਹੁਤ ਸਾਰੇ ਅਪਡੇਟਸ ਔਰ ਚੇਂਜਸ ਕਰੇ ਨੇ, ਜਿਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ ਥੋੜੀ ਦੇਰ 'ਚ। ਬਟ ਏਜ ਕੇਅਰ ਵਾਲੇ ਜਿਹੜੇ ਬੱਚੇ ਜਿਹੜੇ ਐਪਲੀਕੈਂਟਸ ਏਜ ਕੇਅਰ 'ਚ ਕੰਮ ਕਰ ਰਹੇ ਨੇ they will still be able to work full time at least until 31 December 2023, and if it's beyond that ਫਿਰ ਉਹ ਨੇੜੇ ਜਾ ਕੇ ਇਮੀਗ੍ਰੇਸ਼ਨ ਮਿਨਿਸਟਰ ਜੇ ਕਨਫਰਮ ਕਰਨਗੇ ਤਾਂ ਆਪਾਂ ਦੱਸਾਂਗੇ, ਨਹੀਂ ਤਾਂ 1 ਜਨਵਰੀ 2024 ਤੋਂ ਉਹ ਬੱਚੇ ਵੀ ਜਿਹੜੇ ਨੇ ਉਹ 48 ਆਵਰਸ ਪਰ ਫੋਰਟਨਾਈਟ ਦੇ ਉੱਤੇ ਡ੍ਰੌਪ ਹੋ ਜਾਣਗੇ। ਦੂਜੀ ਚੀਜ਼ ਜਿਹੜੀ ਇਹਨਾਂ ਨੇ ਏਜ ਕੇਅਰ ਸੈਕਟਰ ਦੀ ਅਨਾਉਂਸ ਕਰੀ ਹੈ, ਏਜ ਕੇਅਰ ਸੈਕਟਰ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਇਹੋ ਜਿਹਾ ਸੈਕਟਰ ਸੀਗਾ ਜਿਹਦੇ 'ਚ ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਹੁੰਦਾ ਸੀਗਾ, ਬਟ PR ਦਾ ਪਾਥਵੇ 'ਚ ਖੁੱਲਦਾ ਨਹੀਂ ਸੀਗਾ। ਸੋ ਬੜੀ ਅੱਛੀ ਅਨਾਉਂਸਮੈਂਟ ਆਈ ਹੈ ਕਿ ਏਜ ਕੇਅਰ ਦੇ ਵਿੱਚ ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਇੰਪਲੋਇਰ ਦੀ ਸਪਾਂਸਰਸ਼ਿਪ ਵੱਲੋਂ ਇੱਕ ਮੌਕਾ ਮਿਲੇਗਾ PR ਅਵੇਲ ਕਰਨ ਦਾ। ਉਹਦੀ ਟੈਕਨੀਕੈਲਿਟੀਜ਼ ਨੇ, ਓਬਵੀਅਸਲੀ ਇੰਪਲੋਇਰ ਸਪਾਂਸਰ ਵੀਜ਼ਾ ਦੀ ਕੈਟਾਗਰੀ ਦੇ ਅੰਡਰ ਆਏਗਾ ਤੇ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਹੋਏਗੀ ਜਾਂ ਸਪਾਂਸਰਸ਼ਿਪ ਅਪਰੂਵਲ ਦੀ ਰਿਕੁਆਇਰਮੈਂਟ ਹੋਏਗੀ। ਇਹਦੇ 'ਚ ਇੱਕ ਚੀਜ਼ ਇਹਨਾਂ ਨੇ ਐਡ ਕਰੀ ਹੈ ਕਿ ਇਹਨਾਂ ਦੀ ਲੇਬਰ ਯੂਨੀਅਨ ਤੋਂ ਵੀ ਇਹਨਾਂ ਨੂੰ ਅਪਰੂਵਲ ਲੈਣਾ ਪੈਣਾ, ਬਟ ਉਹ ਅੱਜ ਦੀ ਘੜੀ ਦੇ ਵਿੱਚ ਇੰਪਲੀਮੈਂਟ ਹੋ ਚੁੱਕਿਆ ਹੈ। ਜਿਹੜੇ ਇੰਪਲੋਇਰਸ ਨੇ ਉਹ ਐਟਲੀਸਟ ਉਹ ਅਪਰੂਵਲ ਦੇ ਉੱਤੇ ਵਰਕ ਕਰ ਸਕਦੇ ਨੇ, ਔਰ ਉਹਦੇ ਬੇਸਿਸ ਤੇ ਜਿਹੜੇ ਨੇ ਏਜ ਕੇਅਰ ਸੈਕਟਰ ਵਾਲੇ ਬੱਚੇ ਨੇ ਉਹ ਇੰਪਲੋਇਰ ਸਪਾਂਸਰ ਵੀਜ਼ਾ ਤੱਕ ਜਾ ਸਕਦੇ ਨੇ, ਕਿਉਂਕਿ ਜਿਹੜਾ ਇੰਪਲੋਇਰ ਸਪਾਂਸਰ ਵੀਜ਼ਾ ਟੈਂਪਰੇਰੀ ਵਾਲਾ ਹੁੰਦਾ 482 ਉਹਦੇ ਵਿੱਚ ਹਮੇਸ਼ਾ ਹਰ 482 ਕੈਟਾਗਰੀ ਦੇ ਵਿੱਚ ਤੁਹਾਨੂੰ ਸਕਿੱਲਸ ਅਸੈਸਮੈਂਟ ਦੀ ਲੋੜ ਨਹੀਂ ਹੁੰਦੀ, ਔਰ ਸਭ ਤੋਂ ਬੜੀ ਪ੍ਰੋਬਲਮ ਏਜ ਕੇਅਰ ਸੈਕਟਰ ਦੇ ਵਿੱਚ ਆਉਂਦੀ ਇਹੀ ਹੈ ਕਿ ਤੁਹਾਨੂੰ ਸਕਿੱਲਸ ਅਸੈਸਮੈਂਟ ਚਾਹੀਦੀ ਹੋਵੇ। ਹੁਣ ਜੇ ਤੁਸੀਂ ਉਸ ਹਿਸਾਬ ਨਾਲ ਦੇਖੋ, ਔਰ ਜਿਵੇਂ ਇੱਕ ਹੋਰ ਚੀਜ਼ ਜਿਹੜੀ ਇਹਨਾਂ ਨੇ ਲੇਟਰ ਔਨ ਇਸ ਸਾਲ ਦੇ ਐਂਡ ਦੇ ਵਿੱਚ ਇੰਪਲੀਮੈਂਟ ਕਰਨੀ ਹੈ, ਜਿਹੜੀ ਡਾਇਰੈਕਸ਼ਨ ਇਹਨਾਂ ਨੇ ਕਲੀਅਰ ਕਰਨੀ ਹੈ ਉਹ ਇਹ ਕਰਨੀ ਹੈ ਕਿ ਜਿਹੜੀ ਛੋਟੀ ਆਕੂਪੇਸ਼ਨ ਲਿਸਟ ਵਾਲੇ ਬੱਚੇ ਨੇ ਉਹਨਾਂ ਨੂੰ PR ਦਾ ਪਾਥਵੇ ਇੰਪਲੋਇਰ ਸਪਾਂਸਰ ਵੀਜ਼ਾ ਥਰੂ ਮਿਲੇਗਾ। ਸੋ ਏਜ ਕੇਅਰ ਇੱਥੇ ਕਨੈਕਟ ਹੁੰਦਾ ਹੈ। ਏਜ ਕੇਅਰ ਸੈਕਟਰ ਦੇ ਵਿੱਚ ਜੇ ਬੱਚੇ ਨੂੰ ਇੰਪਲੋਇਰ ਸਪਾਂਸਰ ਵੀਜ਼ਾ ਮਿਲਦਾ ਹੈ ਐਂਡ ਜੇ ਉਹ ਸ਼ਾਰਟ ਟਰਮ ਆਕੂਪੇਸ਼ਨ ਲਿਸਟ ਵਾਲੇ ਜਿਹੜੇ ਐਪਲੀਕੈਂਟਸ ਨੇ ਉਹਨਾਂ ਨੂੰ ਅੱਗੇ PR ਦੀ ਓਪਰਚੁਨਿਟੀਜ਼ ਓਪਨ ਕਰਕੇ ਦਿੰਦੇ ਨੇ ਇੰਪਲੋਇਰ ਸਪਾਂਸਰ ਵੀਜ਼ਾ ਦੇ ਥਰੂ, ਤਾਂ ਫਿਰ ਏਜ ਕੇਅਰ ਸੈਕਟਰ ਦੇ ਵਿੱਚੋਂ ਬੱਚੇ ਉਸ ਡਾਇਰੈਕਸ਼ਨ ਦੇ ਵਿੱਚ ਲੰਘ ਕੇ ਆਪਣੀ PR ਦੇ ਡਾਇਰੈਕਸ਼ਨ ਵੱਲ ਜਾਣਗੇ।
ਸ਼ਾਰਟ ਟਰਮ ਆਕੂਪੇਸ਼ਨ ਦੇ ਲਿਸਟ ਦੇ ਵਿੱਚ ਜਿੱਦਾਂ ਆਪਾਂ ਗੱਲ ਕਰੀਏ, ਬਹੁਤ ਸਾਰੇ ਇਹੋ ਜਿਹੇ ਸਟੂਡੈਂਟਸ ਹੁੰਦੇ ਸੀ ਜਿੱਦਾਂ ਕੁੱਕ ਹੋ ਗਏ ਜਾਂ ਹੇਅਰ ਡਰੈਸਰਸ ਹੋ ਗਏ ਜਾਂ ਬਹੁਤ ਸਾਰੇ ਹੋਰ ਆਕੂਪੇਸ਼ਨਸ ਨੇ, ਫਲੋਰਿਸਟ ਵਗੈਰਾ, ਜਿਨ੍ਹਾਂ ਨੂੰ ਸ਼ਾਰਟ ਟਰਮ ਆਕੂਪੇਸ਼ਨ ਦੇ ਵਿੱਚ EMPLOYER ਸਪਾਂਸਰ ਵੀਜ਼ਾ ਤਾਂ ਮਿਲ ਸਕਦਾ ਸੀਗਾ, ਪਰ ਉਹਦੀ ਓਪਰਚੁਨਿਟੀ ਸਿਰਫ ਇਹੀ ਹੁੰਦੀ ਸੀ ਕਿ ਉਹਨਾਂ ਨੂੰ ਇੱਕ ਵਾਰੀ 2 ਸਾਲ ਦਾ ਵੀਜ਼ਾ ਮਿਲਿਆ ਵਿਦ ਦ ਪ੍ਰੋਬੇਬਿਲਿਟੀ ਆਫ ਅਨਦਰ 2 years ਆਫ ਐਕਸਟੈਂਸ਼ਨ, ਔਰ ਜੇ ਉਹ ਤੋਂ ਬਿਯੋਂਡ ਜੇ ਉਹਨਾਂ ਨੇ ਵਧਾਉਣਾ ਹੈ ਤਾਂ ਉਹਨਾਂ ਨੂੰ ਓਵਰਸੀਜ਼ ਜਾ ਕੇ ਵਧਾਉਣਾ ਪੈਂਦਾ ਸੀਗਾ। ਪਹਿਲੀ ਗੱਲ ਤਾਂ ਇੱਕ ਓਵਰਸੀਜ਼ ਵਾਲੀ ਸ਼ਾਇਦ ਇਹ ਚੀਜ਼ ਨੂੰ ਖਤਮ ਕਰ ਦੇਣ, ਬੱਚਾ ਇੱਥੇ ਬੈਠੇ ਬੈਠੇ ਵੀ ਅੱਗੇ ਵਧਾ ਸਕੇਗਾ ਆਪਣਾ ਅੱਗੇ ਵਾਲਾ ਵੀਜ਼ਾ। ਬਟ ਮੇਨ ਥਿੰਗ ਜਿਹੜੀ ਸਭ ਤੋਂ ਵਧੀਆ ਇਹ ਹੈ ਕਿ ਐਟ ਦੀ ਐਂਡ ਆਫ ਦਿਸ ਫਾਈਨੈਂਸ਼ੀਅਲ, ਇਨ ਫੈਕਟ ਐਟ ਦੀ ਐਂਡ ਬਾਈ ਦੀ ਐਂਡ ਆਫ ਦਿਸ ਕੈਲੰਡਰ ਈਅਰ ਅਸੀਂ ਸ਼ਾਰਟ ਟਰਮ ਆਕੂਪੇਸ਼ਨ ਲਿਸਟ ਵਾਲੇ ਬੱਚਿਆਂ ਦੇ ਲਈ ਵੀ PR ਦਾ ਰਸਤਾ ਖੋਲਾਂਗੇ ਟ੍ਰਾਂਜੀਸ਼ਨ ਸਟ੍ਰੀਮ ਥਰੂ। ਹੁਣ ਇਹਦਾ ਮਤਲਬ ਇਹ ਹੈ ਕਿ ਪਹਿਲਾਂ ਸਿਰਫ ਉਹ EMPLOYER ਸਪਾਂਸਰ ਪਾਰਟ ਟਾਈਮ ਵਰਕਰ, ਪਾਰਟ ਟਾਈਮ ਵੀਜ਼ਾ ਦੇ ਉੱਤੇ, ਸੌਰੀ ਸ਼ਾਰਟ ਟਰਮ ਆਕੂਪੇਸ਼ਨ ਮਤਲਬ ਛੋਟੇ ਵੀਜ਼ਾ ਦੇ ਉੱਤੇ ਚੱਲ ਕੇ ਉਹਨਾਂ ਦਾ ਬਸ ਸਿਰਫ ਐਕਸਟੈਂਸ਼ਨ ਹੀ ਉਹਨਾਂ ਨੂੰ ਮਿਲਦਾ ਹੁੰਦਾ ਸੀਗਾ, ਔਰ ਉਹਨਾਂ ਨੂੰ PR ਨਹੀਂ ਮਿਲਦੀ ਸੀਗੀ EMPLOYER ਸਪਾਂਸਰ। ਉਹ ਚੀਜ਼ ਜਿਹੜੀ ਹੈ ਚੇਂਜ ਹੋ ਜਾਏਗੀ। ਉਹਦਾ ਸਾਰਾ ਡਿਟੇਲ ਇਹਨਾਂ ਨੇ ਅਨਾਉਂਸ ਕਰਨੀ ਹੈ, ਇੰਪਲੀਮੈਂਟੇਸ਼ਨ ਡੇਟ ਵੀ ਅਨਾਉਂਸ ਕਰਨੀ ਹੈ, ਪਰ ਇਹ ਇੱਕ ਬਹੁਤ ਵਧੀਆ ਇੱਕ ਸਟੈਪ ਹੈ ਇਮੀਗ੍ਰੇਸ਼ਨ ਦਾ, ਜਿਹਦੇ ਨਾਲ ਕਲੀਅਰਲੀ ਇਹ ਦਿਖ ਰਿਹਾ ਕਿ ਇਮੀਗ੍ਰੇਸ਼ਨ ਇਸ ਟਾਈਮ ਜਿਹੜੇ ਵਰਕ ਫੋਰਸ ਦੇ ਵਿੱਚ ਬੱਚੇ ਨੇ ਜਿਹੜੇ ਐਕਚੁਅਲੀ ਸਕਿਲਡ ਜੌਬਸ ਕਰ ਰਹੇ ਨੇ, ਚਾਹੇ ਉਹ ਛੋਟੀ ਆਕੂਪੇਸ਼ਨ ਦੀ ਸਕਿਲਡ ਹੋਵੇ ਚਾਹੇ ਉਹ ਵੱਡੀ ਆਕੂਪੇਸ਼ਨ ਦੀ ਸਕਿਲਡ ਹੋਵੇ, ਇਮੀਗ੍ਰੇਸ਼ਨ ਉਹਨਾਂ ਨੂੰ ਰੈਕਗਨਾਈਜ਼ ਕਰੇਗੀ। ਕਿਉਂਕਿ ਅੱਗੇ ਆਪਾਂ ਜਿਹੜੇ ਚੇਂਜਸ ਦੇ ਬਾਰੇ ਵੀ ਗੱਲ ਕਰਨ ਵਾਲੇ ਆ, ਉਹਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਬੜਾ ਇੰਪੈਕਟ ਹੈ ਕਿ ਅੱਗੇ ਆਉਣ ਵਾਲੇ ਫਿਊਚਰ ਦੇ ਜਿਹੜੇ ਇਹਨਾਂ ਦੇ ਪਲਾਨਸ ਨੇ ਉਹਦੇ ਵਿੱਚ ਕੀ ਕੀ ਬੱਚਿਆਂ ਨੂੰ ਐਕਸਪੈਕਟ ਕਰਨਾ ਚਾਹੀਦਾ। ਸੋ ਦਿਸ ਇਜ਼ ਆਲਸੋ ਅ ਗੁੱਡ ਸਟੈਪ ਟੂਵਰਡਸ ਫਿਊਚਰ ਕਿ ਸ਼ਾਰਟ ਟਰਮ ਆਕੂਪੇਸ਼ਨ ਲਿਸਟ ਵਾਲੇ ਬੱਚੇ ਜਿੱਦਾਂ ਹੇਅਰ ਡਰੈਸਰਸ ਹੋ ਗਏ ਜਾਂ ਜਿੱਦਾਂ ਆਪਾਂ ਗੱਲ ਕਰੀ ਹੋ ਗਏ DPR ਸੀਗੇ, ਉਹਦੇ ਥਰੂ ਉਹ ਓਪਨ ਹੋ ਜਾਏਗਾ। ਐਂਡ ਲਾਸਟ ਬਟ ਨਾਟ ਦ ਲੀਸਟ, ਜਿਹੜੀ ਆਪਾਂ ਅਗੇਨ ਅਪਡੇਟਸ ਦੀ ਜਿਹੜੀ ਗੱਲ ਕਰ ਰਹੇ ਉਹਦੇ ਚ ਟਿਜ਼ਮਿਟ ਦਾ ਬੜਾ ਰੌਲਾ ਪਿਆ ਹੋਇਆ ਹੈ। 70,000 ਹੋ ਗਈ। ਟਿਜ਼ਮਿਟ ਹੁੰਦੀ ਹੈ ਟੈਂਪਰੇਰੀ ਸਕਿਲਡ ਮਾਈਗ੍ਰੇਸ਼ਨ ਇਨਕਮ ਥ੍ਰੈਸ਼ੋਲਡ। ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਇਹ 10 ਸਾਲ ਪਹਿਲਾਂ 51,900 ਦੇ ਰਾਉਂਡ ਸੀਗੀ, ਫਿਰ 10 ਸਾਲ ਪਹਿਲਾਂ ਜਿਹੜੀ ਲਿਬਰਲ ਸਰਕਾਰ ਸੀਗੀ ਉਹਨਾਂ ਨੇ ਵਧਾ ਕੇ 53,900 ਕਰਤੀ ਸੀਗੀ। ਹੁਣ ਉਹ ਕੰਟੀਨਿਊਸਲੀ ਪਿਛਲੇ ਲਾਈਕ ਸਿੰਸ 2013 ਇਹ ਜਿਹੜੀ ਹੈ 53,900 ਦੇ ਉੱਤੇ ਸਟਿਕ ਸੀਗੀ। ਜਿਹੜੇ ਵੀ ਆਕੂਪੇਸ਼ਨਸ ਜਾਂ ਜਿਹੜੇ ਵੀ ਵੀਜ਼ਾਸ ਨੇ ਜਿਨ੍ਹਾਂ ਨੂੰ ਇੱਕ ਟਿਜ਼ਮਿਟ ਦਾ ਅਮਾਉਂਟ ਅਰਨ ਕਰਨਾ ਪੈਂਦਾ ਸੀ, ਜਿੱਦਾਂ ਕਿ EMPLOYER ਸਪਾਂਸਰ ਵੀਜ਼ਾਸ ਹੋ ਗਏ ਜਾਂ ਅੱਜ ਦੀ ਘੜੀ 'ਚ ਜਿਹੜਾ 491 ਵੀਜ਼ਾ ਜਿਹਦੀ ਆਪਾਂ ਗੱਲ ਕਰਦੇ ਹਾਂ ਉਹਦੇ 'ਚ ਵੀ ਮਿਨੀਮਮ ਇਨਕਮ ਥ੍ਰੈਸ਼ੋਲਡ ਦੀ ਗੱਲ ਹੋਈ ਹੈ ਫਿਊਚਰ PR ਲਈ। ਉਹਨਾਂ ਸਾਰਿਆਂ ਨੂੰ ਮਿਨੀਮਮ 53,900 ਦਾ ਐਨੂਅਲ ਇਨਕਮ ਅਰਨ ਕਰਨਾ ਪੈਂਦਾ ਸੀਗਾ, ਜਿਹੜਾ ਕਿ ਟੈਕਸ ਤੋਂ ਪਹਿਲਾਂ, ਟੈਕਸ ਕੱਟ ਕੇ 53,900 ਨਹੀਂ, ਟੈਕਸ ਤੋਂ ਪਹਿਲਾਂ ਦਾ ਉਹਨਾਂ ਦਾ ਪੈਕੇਜ ਜਿਹੜਾ ਹੈ 53,900 ਦਾ ਹੁੰਦਾ ਸੀਗਾ, ਤਾਂ ਉਹ ਅੱਗੇ PR ਜਾਂ ਆਪਣੀ ਰਿਕੁਆਇਰਮੈਂਟਸ ਵੱਲ ਮਤਲਬ ਨੂੰ ਮੀਟ ਕਰਨ ਵੱਲ ਵੱਧਦੇ ਸੀਗੇ। ਉਹ ਅਨਾਉਂਸ ਹੋ ਗਿਆ ਕਿ ਉਹ 1 ਜੁਲਾਈ ਤੋਂ 70,000 ਹੋ ਜਾਏਗਾ ਨਾ। ਉਹਦਾ ਸਭ ਤੋਂ ਜ਼ਿਆਦਾ ਇੰਪੈਕਟ ਹੋਏਗਾ EMPLOYER ਸਪਾਂਸਰ ਵੀਜ਼ਾਸ ਤੇ। ਇਹਦਾ ਮਤਲਬ ਜਿਹੜੇ EMPLOYER ਸਪਾਂਸਰ ਕੈਟੇਗਰੀ ਦੇ ਵਿੱਚ ਬੱਚੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ 1 ਜੁਲਾਈ ਤੋਂ ਬਾਅਦ ਆਪਣੀ ਵੀਜ਼ਾ ਪਾਉਣ ਦੀ ਪ੍ਰੋਬੇਬਿਲਿਟੀ ਸੋਚ ਕੇ ਚੱਲ ਰਹੇ ਨੇ, ਉਹਨਾਂ ਨੂੰ ਆਪਣੀ ਮਿਨੀਮਮ ਇਨਕਮ ਦਾ ਥ੍ਰੈਸ਼ੋਲਡ ਜਿਹੜਾ ਉਹ ਚੈੱਕ ਕਰਨਾ ਪੈਣਾ ਕਿ ਉਹਨਾਂ ਦਾ ਇਨਕਮ ਗੈਪ ਬਹੁਤ ਜ਼ਿਆਦਾ ਤਾਂ ਨਹੀਂ ਹੈ। ਕਈ ਵਾਰੀ ਇਹ ਹੁੰਦਾ ਹੈ ਸਮਝੇ ਕਿ EMPLOYER ਜਿਹੜਾ ਉਹ ਕਹਿੰਦਾ ਕਿ ਵੈਲ ਜੇ 53,900 ਜਿਹੜੀ ਹੈ ਉਹ ਉਹਨਾਂ ਦੀ ਹਲੇ ਫਿਲਹਾਲ ਚੱਲੀ ਜਾ ਰਹੀ ਹੈ, ਇਮੀਗ੍ਰੇਸ਼ਨ ਦਾ ਵੀ ਚੱਲੀ ਜਾ ਰਿਹਾ, ਤਾਂ ਇਹਨਾਂ ਨੂੰ ਆਪਾਂ ਰੇਜ਼ ਨਾ ਦਈਏ, ਤਾਂ ਉਹਦੇ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਐਕਸਪਲੋਇਟ ਹੁੰਦੇ ਨੇ ਫਾਈਨੈਂਸ਼ੀਅਲੀ, ਬਿਕਾਜ਼ they don't get the due pay for their experience that they gained। ਕਿਉਂਕਿ ਬੱਚਾ ਜਿੱਦਾਂ ਜਿੱਦਾਂ ਐਕਸਪੀਰੀਅੰਸ ਗੇਨ ਕਰੀ ਜਾਂਦਾ ਉਹਦੇ ਸਕਿੱਲ ਉਨੇ ਸ਼ਾਰਪ ਹੋਈ ਜਾਂਦੇ ਨੇ, ਉਨੀ ਉਹਦੀ ਵੈਲਿਊ ਵਧਦੀ ਹੈ। ਸੋ ਆਈ ਥਿੰਕ ਦਿਸ ਵਿਲ ਦੈਨ ਐਟ ਲੀਸਟ ਹੈਲਪ them in that way ਕਿ ਬੱਚਾ ਇੱਕ ਮਤਲਬ ਇੱਕ ਡੀਸੈਂਟ, ਕਿਉਂਕਿ ਇਹਦੀ ਘੜੀ 'ਚ ਜਿੱਦਾਂ ਇਨਫਲੇਸ਼ਨ ਦਾ ਹਾਲ ਹੈ, ਔਰ ਕੱਲ ਨੂੰ ਜੇ ਤੁਹਾਡਾ ਨਾਰਮਲ ਗੁਜ਼ਾਰਾ ਜਿਹੜਾ ਗੁਜ਼ਾਰਾ ਆਪਾਂ ਕਹਿ ਸਕਦੇ ਹੁੰਦਾ, ਸੋ ਦੈਟ ਵੁੱਡ ਆਲਸੋ ਬੀ ਇਨ ਦ ਕਾਰਡਸ। ਬਟ ਇਹਦੇ 'ਚ ਸਭ ਤੋਂ ਜ਼ਿਆਦਾ ਇੰਪੈਕਟ ਅਨਫੋਰਚੂਨੇਟਲੀ ਜਿਹੜੀ ਸਾਡੀ ਇਮੀਗ੍ਰੇਸ਼ਨ ਮਿਨਿਸਟਰ ਨੇ ਜਦੋਂ ਆ ਕੇ ਉਹਨਾਂ ਨੇ ਇੱਕ ਅਨਾਉਂਸਮੈਂਟ ਕਰੀ ਸੀ ਕਿ ਟਿਜ਼ਮਿਟ ਵੱਧ ਜਾਏਗਾ, ਦੈਟ ਵਾਸ ਅ ਵੈਰੀ ਲੂਜ਼ਲੀ ਸਟੇਟਡ ਸਟੇਟਮੈਂਟ। ਉਹ ਇਸ ਕਰਕੇ ਮੈਂ ਲੂਜ਼ਲੀ ਸਟੇਟਡ ਕਹਿ ਰਹੀ ਹਾਂ ਕਿਉਂਕਿ ਉਹਨਾਂ ਨੇ ਸਪੈਸੀਫਾਈ ਨਹੀਂ ਕਰਿਆ ਸੀਗਾ ਕਿ ਇਹਦੇ ਤੇ ਕੌਣ ਇੰਪੈਕਟ ਕਿਹਦੇ ਤੇ ਇਹਦਾ ਇੰਪੈਕਟ ਹੋਏਗਾ ਔਰ ਕਦੋਂ ਤੋਂ ਇਹ ਚੀਜ਼ ਦਾ ਇੰਪੈਕਟ ਉਹਨਾਂ ਤੇ ਹੋਣਾ ਸ਼ੁਰੂ ਹੋਏਗਾ। ਤਾਂ ਜਿਹੜੇ 491 ਵੀਜ਼ਾ ਹੋਲਡਰਸ ਨੇ ਜਾਂ ਜਿਨ੍ਹਾਂ ਨੇ ਫਾਈਲਾਂ ਪਾਈਆਂ ਹੋਈਆਂ ਨੇ ਉਹ ਬਹੁਤ ਡਰ ਗਏ ਸੀਗੇ, ਤੇ ਵਾਲਾ ਕਿ ਵੀ ਪਿਛਲੇ 2 ਸਾਲ ਅਸੀਂ 53,900 ਕਰ ਲਿਆ, ਹੁਣ ਆਪਣਾ ਵੀਜ਼ਾ ਹੀ ਸਾਡਾ ਸਿਰਫ 2-3 ਸਾਲ ਦਾ ਰਹਿ ਗਿਆ, ਤਾਂ ਹੁਣ ਅਸੀਂ ਅਗਲੇ ਸਾਲ ਫਿਰ 3 ਸਾਲ 70,000 ਕਰੀਏ ਤਾਂ ਜਾ ਕੇ PR ਵੱਲ ਪਹੁੰਚਾਂਗੇ। ਸੋ ਆਈ ਥਿੰਕ ਹੌਲੀ ਹੌਲੀ ਇਹਦੀ ਕਲੈਰਿਟੀ ਆਈ ਹੈ। ਪਹਿਲੀ ਗੱਲ ਤਾਂ ਹਲੇ 191 ਜਿਹੜਾ 491 ਵੀਜ਼ਾ ਤੋਂ ਬਾਅਦ ਵਧਣ ਵਾਲਾ ਵੀਜ਼ਾ ਹੈ, ਉਹ ਵੀਜ਼ਾ ਹਲੇ ਕਿਸੇ ਨੂੰ ਗਰੰਟੀ ਨਹੀਂ ਹੋਇਆ ਕਿਉਂਕਿ ਜਿਹੜੀ ਮਿਨੀਮਮ ਇਨਕਮ ਥ੍ਰੈਸ਼ੋਲਡ ਹੈ ਉਹਦਾ ਕੋਈ ਨੰਬਰ ਹੀ ਨਹੀਂ ਸੈੱਟ ਹੈ। ਬਟ ਲੈਟਸ ਜਸਟ ਸੇ ਕਿ 70,000 ਤੇ ਸੈੱਟ ਵੀ ਕਰਦੇ ਨੇ, ਤਾਂ ਜਿਹੜੀ ਸਾਨੂੰ ਇਨਫੋਰਮੇਸ਼ਨ ਸੋ ਫਾਰ ਮਿਲ ਰਹੀ ਹੈ ਜਿਹੜੀ ਕਿ
कंफर्म होनी है हाले, बट व्हाट वी अंडरस्टैंड एंड इट मेक सेंस आल्सो कि ਜਿਹੜੇ ਬੱਚਿਆਂ ਨੇ ਉਹਦੇ ਤੋਂ ਪਹਿਲਾਂ 1 ਜੁਲਾਈ ਤੋਂ ਪਹਿਲਾਂ ਵੀਜ਼ਾ ਜਿਨ੍ਹਾਂ ਦਾ ਗ੍ਰਾਂਟ ਹੋ ਗਿਆ ਜਾਂ ਜਿਨ੍ਹਾਂ ਨੇ 1 ਜੁਲਾਈ ਤੋਂ ਪਹਿਲਾਂ ਵੀਜ਼ਾ ਪਾਤਾ ਜਾਂ ਇਨਫੈਕਟ ਫॉर ਇਵਨ EMPLOYER स्पॉन्सर ਵੀਜ਼ਾ ਜਿਨ੍ਹਾਂ ਦੀ ਨੋਮੀਨੇਸ਼ਨ ਜਿਹੜੀ ਹੈ ਉਹ ਜੁਲਾਈ ਤੋਂ ਪਹਿਲਾਂ ਪਈ ਹੋਈ ਹੈ ਉਹਨਾਂ ਦੇ ਉੱਤੇ 53900 ਦਾ ਇਨਕਮ ਹੀ ਪਏਗਾ ਔਰ ਜਿਹੜਾ ਬਾਅਦ ਦਾ ਐਪਲੀਕੈਂਟਸ ਹੋਣਗੇ ਜਾਂ ਉਹਨਾਂ ਦੀ ਬਾਅਦ ਦਾ ਐਪਲੀਕੇਸ਼ਨ ਲੋਟ ਹੋਏਗਾ ਉਹਨਾਂ ਦੇ ਉੱਤੇ 70000 ਦਾ ਪੈਕੇਜ ਹੋਏਗਾ ਸੋ ਥੀਸ ਆਰ ਦ ਲਾਈਕ ਇਨ ਜਸਟ ਜਿਹੜੇ ਇਹ ਆਪਾਂ ਕਹਿ ਲਈਏ ਇਹ ਅਪਡੇਟਸ ਜਿਹੜੇ ਨੇ ਉਹ ਪਿਛਲੇ ਕੁਝ ਹਫ਼ਤਿਆਂ ਚ ਸੁਣਨ ਨੂੰ ਆਏ ਨੇ ਤਨਵੀ ਜੀ ਤੁਹਾਡੇ ਨੈਟਵਰਕ ਦਾ ਭਲਾ ਕੁਝ ਇਸ਼ੂ ਹੈ ਨਿਤੇਸ਼ ਜੀ ਕਹਿ ਰਹੇ ਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਬਹੁਤ ਫਾਸਟ ਆ ਰਹੀ ਹੈ ਸ਼ਾਇਦ ਕੋਈ ਨੈਟਵਰਕ ਦਾ ਇਸ਼ੂ ਹੈ ਤੁਸੀਂ ਇੱਕ ਵਾਰੀ ਡਿਸਕਨੈਕਟ ਕਰਕੇ ਦੁਬਾਰਾ ਕਨੈਕਟ ਕਰਨਾ ਚਾਹੋਗੇ ਸ਼ਾਇਦ ਬੈਟਰ ਹੋ ਜਵੇ आई थिंक शर्मा जी ਹੁਣ ਬੈਟਰ ਹੋਣਾ ਚਾਹੀਦਾ ਲੈਟਸ ਸੀ ਓਕੇ ਚਲੋ ਠੀਕ ਹੈ ਦੇਖਦੇ ਹਾਂ ਨਿਤੇਸ਼ ਜੀ ਥੈਂਕ ਯੂ ਤੁਸੀਂ ਸਾਨੂੰ ਦੱਸਿਆ ਤੇ ਹੋਪਫੁਲੀ ਹੁਣ ਤਨਵੀ ਜੀ ਦੀ ਆਵਾਜ਼ ਕਲੀਅਰ ਆਏਗੀ ਆਪਣੇ ਨਾਲ ਕੁਝ ਵਿਊਅਰਸ ਜੁੜੇ ਨੇ ਤੇ ਉਹਨਾਂ ਦੇ ਸਵਾਲ ਨੇ ਆਪਾਂ ਉਹ ਵੀ ਨਾਲ ਦੀ ਨਾਲ ਹੀ ਲੈਂਦੇ ਚੱਲਦੇ ਆ ਤਾਂ ਕਿ ਜੇ ਹੋਰ ਵੀ ਕਿਸੇ ਦਾ ਸਵਾਲ ਹੋਵੇ ਤੇ ਉਹ ਹੁਣੇ ਪੁੱਛ ਸਕਦੇ ਨੇ ਆਪਣੇ ਲਾਈਵ ਸੈਸ਼ਨ ਦੇ ਵਿੱਚ ਜੋਲੀ ਅੰਕਲ ਜੀ ਦਿੱਲੀ ਤੋਂ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ ਥੈਂਕ ਯੂ ਤੁਸੀਂ ਸਾਨੂੰ ਜੁਆਇਨ ਕੀਤਾ ਹੋਇਆ And Nitesh Shah ji पूछ रहे हैं कि any chances for the invite for 491 New South Wales for 80 points for accounting, 75 for auditors and finance manager in this financial year, living in regional New South Wales from past 2.5 years. Okay. Well, Nitesh, New South Wales has always been known to make a lot of change during the second half of the financial year. So अगर हम लोग बात करते हैं तो आज की तारीख में जो न्यू साउथ वेल्स लास्ट बिल्कुल फाइनल उसमें एक ट्रांजिशन में पहुंच गया न्यू साउथ वेल्स had not given out any more than 2/3 they still had 2/3 of their 491 सीट्स रिमेनिंग और जब हमारा सेमिनार हुआ था न्यू साउथ वेल्स वालों के साथ तो उन्होंने स्पेसिफाई किया था कि उन्होंने RDAs को और कोई सीट्स नहीं देनी that means that if you're expecting that you directly apply through RDAs and if the lists are updated then that is not a question anymore what they are thinking of doing is कि वो लोग directly treasury की तरफ से 491 के invites भेजेंगे जो कि उन्होंने पीछे भेजे भी हैं उसमें accountants का भी आया उसमें auditors का भी आया उसमें finance managers का भी आया so I wouldn't be surprised that they drop down to 80 because there is a chance कि वो लोग 190 भी offer करें accountants को eventually so if that happens to be the case then you are expecting that and then मुझे ये भी suspicion है कि शायद एक 189 का राउंड होना है अभी it's not far and if that occurs then the states will clearly be wiped out of the number of applicants because many of them would have already got the 189 so they would not even care for the 491 so then the point score is going to drop even more so chances are bright yes and Harpreet ji पूछ रहे हैं कि मैडम जी 189 round May or June my occupation is cyber security specialist with 90 points in 190 this 23-24 financial year can I move to Victoria will be invite IT sector cyber security specialist with job can invite please suggest me where to move ਹਾਂਜੀ ਹਰਪ੍ਰੀਤ ਜੀ ਇੱਕ ਤਾਂ ਪਹਿਲਾਂ 189 ਦੇ ਹਿਸਾਬ ਨਾਲ ਜੇ ਗੱਲ ਕਰੀਏ ਤੁਹਾਡਾ ਸਕੋਰ ਅੱਛਾ ਖਾਸਾ ਹੈ 190 ਪੁਆਇੰਟਸ ਦੇ ਉੱਤੇ ਬਹੁਤ ਚਾਂਸ ਹੈ ਇਨਫੈਕਟ ਸਾਈਬਰ ਸਿਕਿਉਰਿਟੀ ਆਈ ਫਾਈਂਡ ਦੈਟ ਇਜ਼ ਵਨ ਆਫ ਦੀ ਆਕੂਪੇਸ਼ਨਸ ਜਿਹਦਾ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦੇ ਬਜਟ ਦੀ ਵੀ ਆਪਾਂ ਥੋੜੀ ਦੇਰ ਚ ਗੱਲ ਕਰਾਂਗੇ ਪਰ ਬਜਟ ਦੇ ਅਕੋਰਡਿੰਗਲੀ ਸਾਈਬਰ ਸਿਕਿਉਰਿਟੀ ਇਜ਼ ਲੁਕਿੰਗ ਗੁੱਡ and if that happens to be the case then yes you probably have a very strong chance of getting invited thoda ਇਹਦੇ ਚ chance ਆਂਦਾ ਅੱਛਾ ਹੈ ਰਹੀ ਗੱਲ ਵਿਕਟੋਰੀਆ ਚ ਮੂਵ ਹੋਣ ਦੀ if you're not in Victoria right now ਮੈਂ ਕਹੂੰਗੀ ਰੁਕ ਜਾਓ ਜੁਲਾਈ ਦੇ ਵਿੱਚ ਵਿਕਟੋਰੀਆ ਬਹੁਤ like early in the financial year ਦੇ open ਵੱਧ ਤੋਂ ਵੱਧ ਇਹ ਹੋਏਗਾ ਕਿ ਉਹ later during the month of July open ਕਰ ਦੇਣਗੇ ਯਾਨੀ ਕਿ 3rd week ਜਾਂ max to max 4th week of July and the reason why I want you to wait is because I don't want you to basically uproot your life from that state and eventually ਤੁਸੀਂ ਵਿਕਟੋਰੀਆ ਚ ਆ ਜਾਓ ਪਤਾ ਚੱਲੇ ਵਿਕਟੋਰੀਆ ਨੇ बार बहुत हाई सेट करता है इस फाइनेंशियल ईयर सो देन अगेन यू हैव टू मूव टू सम अदर स्टेट्स फिर थोड़े लिए हैसल हो जाएगा सो रुक जाओ जुलाई ਦੇ ਵਿੱਚ ਦੀ ਰਿਕੁਆਇਰਮੈਂਟਸ ਵਿਕਟੋਰੀਆ ਦੀ ਜਦੋਂ ਆਉਂਦੀ ਹੈ ਉਹਦੇ ਤੇ ਐਟਲੀਸਟ ਇੱਕ ਵਾਰੀ ਨਜ਼ਰ ਮਾਰ ਕੇ ਫਿਰ ਮੂਵ ਕਰਿਓ because they've already sent a survey so मतलब they are almost winding up with this year's program and they're already ready ਕਿਉਂਕਿ ਸਾਡੇ ਤੋਂ ਫੀਡਬੈਕ ਚ ਆ ਰਹੇ ਨੇ ਸਾਡੇ ਤੋਂ ਇਨਪੁਟ ਚ ਆ ਰਹੇ ਨੇ ਕਿ ਅਸੀਂ ਇਹਨਾਂ ਨੂੰ ਭੇਜੀਏ ਕਿ what went right and what did not go right. So I think they're planning for the next financial year already. They might have already designed a plan. So probably 3rd week or 4th week of July, and then you can definitely make a move. Victoria is looking good for the next financial year.
Yes, good. ਤੇ ਹਰਪ੍ਰੀਤ ਸਿੰਘ ਵੀਰਤੀ ਜੀ ਪੁੱਛ ਰਹੇ ਨੇ ਕਿ ਮੈਮ waiting for my skill assessment from EA of engineering professional NEC applied in 17 December. Why there's so much delay? Oh my I've God. already emailed them twice, and what are the chances in this financial year if I get this assessment? I'm holding 80 points on my own, and ਇਹਨਾਂ ਨੇ ਕਿਹਾ ਕਿ skill assessment under fast track. ਹਰਪ੍ਰੀਤ ਜੀ ਥੋੜੀ ਤੁਸੀਂ ਚੇਸ ਕਰੋ ਇਸ ਚੀਜ਼ ਨੂੰ because that is very unusual. I mean, they can take up to 3-4 months if the application was lodged on a normal process. ਤੁਸੀਂ ਫਾਸਟ ਟਰੈਕ ਦੇ ਵਿੱਚ ਪਾਈ ਹੈ ਤਾਂ ਤੁਹਾਡੀ ਤਾਂ ਐਪਲੀਕੇਸ਼ਨ ਲੀਸ ਮਹੀਨੇ ਚ ਖੁੱਲੀ ਹੋਣੀ ਚਾਹੀਦੀ ਹੈ। ਜੇ ਕੇਸ ਅਫਸਰ ਨੇ ਕੁਝ ਮੰਗਿਆ ਸੀਗਾ ਤੁਹਾਡੇ ਤੋਂ ਐਂਡ ਤੁਸੀਂ ਮਿਸ ਆਊਟ ਕਰ ਗਏ ਹੋ, ਤੁਸੀਂ ਉਹ ਵੀ ਧਿਆਨ ਰੱਖਿਓ ਕਿਉਂਕਿ ਜਿਹੜੀ ਈਮੇਲ ਇਹਨਾਂ ਦੀ ਆਉਂਦੀ ਹੈ ਐਂਡ ਦੇ ਹੈਵ ਅ ਵੈਰੀ ਵੇਗ ਸਿਸਟਮ। ਤੁਹਾਨੂੰ ਆਪਣੇ ਪੋਰਟਲ 'ਚ ਬਾਰ-ਬਾਰ ਜਾ ਕੇ ਚੈੱਕ ਕਰਨਾ ਪੈਣਾ, ਕਈ ਵਾਰੀ ਉਹਦੇ ਵਿੱਚ ਇਹਨਾਂ ਨੇ ਮੈਸੇਜ ਛੱਡਿਆ ਹੁੰਦਾ ਜਿਹਦੇ ਥਰੂ ਰਿਕੁਐਸਟ ਭੇਜਦੇ ਨੇ। ਸੋ ਮੇਕ ਸ਼ੋਰ ਕਿ ਤੁਹਾਡੇ ਵੱਲੋਂ ਕੋਈ ਘਾਟ ਨਹੀਂ ਰਹੇਗੀ, ਕੋਈ ਇਹਨਾਂ ਨੇ ਐਵੀਡੈਂਸ ਮੰਗਿਆ ਹੈ, ਕੋਈ ਇਹਨਾਂ ਨੇ ਸੀਡੀਆਰ ਦੁਬਾਰਾ ਲਿਖਣ ਨੂੰ ਤੁਹਾਨੂੰ ਕਿਹਾ ਹੈ ਜਾਂ ਵਟਐਵਰ। ਸਮਟਾਈਮਸ ਇੰਜੀਨੀਅਰਸ ਆਸਟ੍ਰੇਲੀਆ ਦੇ ਵਿੱਚ ਬੜੀ ਸਿਲੀ ਰਿਕੁਐਸਟ ਆ ਜਾਂਦੀ ਹੈ ਕਿ ਫॉर एग्जांपल ਤੁਸੀਂ ਵਿਕਟੋਰੀਆ ਯੂਨੀਵਰਸਿਟੀ ਦੇ ਸਟੂਡੈਂਟ ਹੋ ਔਰ ਤੁਸੀਂ ਵਿਕਟੋਰੀਆ ਯੂਨੀਵਰਸਿਟੀ ਆਪਣੀ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ ਵਿਕਟੋਰੀਆ ਯੂਨੀਵਰਸਿਟੀ ਆਲ ਕੈਪਸ 'ਚ ਲਿਖਤਾ ਤਾਂ ਕਹਿੰਦੇ ਨੇ ਨੋ ਡੋਂਟ ਡੂ ਇਟ ਦੈਟ ਵੇ। ਵਿਕਟੋਰੀਆ ਯੂਨੀਵਰਸਿਟੀ ਨੂੰ ਵੀ ਵੱਡਾ ਔਰ ਯੂ ਵੱਡਾ ਲਿਖੋ, ਬਾਕੀ ਸਾਰਾ ਛੋਟਾ ਲਿਖੋ। ਸੋ ਥੀਸ ਆਰ ਦ ਕਾਈਂਡ ਆਫ ਰਿਕੁਐਸਟ ਦੇ ਸਮਟਾਈਮਸ ਕੀਪ ਸੈਂਡਿੰਗ ਯੂ। ਧਿਆਨ ਰੱਖੋ, ਬਟ you absolutely have all the reasons to call Engineers Australia with your application number or politely email them that I'm awaiting now. If they have not come back to you, ਥੋੜਾ ਜਿਹਾ ਧਿਆਨ ਰੱਖਿਓ, ਪਲੀਜ਼ ਮੇਕ ਸ਼ੋਰ ਕਰਿਓ ਕਿ ਤੁਹਾਡੀ ਜਿਹੜੀ ਤੁਹਾਡਾ ਜਿਹੜਾ ਪੇਪਰ ਵਰਕ ਹੈ ਉਹ ਤੁਹਾਡੇ ਕੋਲ ਉਹਦਾ ਐਵੀਡੈਂਸ ਹੋਏ ਕਿਉਂਕਿ ਆਈ ਹੈਵ ਸੀਨ ਇਨ ਦ ਪਾਸਟ ਸਮਟਾਈਮਸ ਵਾਟ ਹੈਪਨਸ ਇਸ ਕਿ ਜਦੋਂ ਤੁਸੀਂ ਆਪਣੇ ਪ੍ਰੋਜੈਕਟ ਸਬਮਿਟ ਕਰੇ ਹੁੰਦੇ ਨੇ ਜਾਂ ਸੀਡੀਆਰ ਸਬਮਿਟ ਕਰੀ ਹੁੰਦੀ ਹੈ ਇਨਫੈਕਟ, ਤੇ ਕੇਸ ਅਫਸਰ ਕੈਨ ਸਮਟਾਈਮਸ ਕਮ ਬੈਕ ਐਂਡ ਸੇ ਕਿ ਮੈਨੂੰ ਓਰੀਜਨਲ ਪ੍ਰੋਜੈਕਟ ਦੀ ਕਾਪੀ ਭੇਜੋ। And if you send that to them, then they can always go back and refer with your university or your lecturer to make sure ਕਿ ਉਹ ਤੁਸੀਂ ਉਸ ਪ੍ਰੋਜੈਕਟ ਦਾ ਪਾਰਟ ਸੀਗੇ ਕਿ ਨਹੀਂ ਸੀਗੇ। So that all depends on ਤੁਹਾਡਾ CDR ਕਿੱਦਾਂ ਲਿਖਿਆ ਗਿਆ ਸੀਗਾ। I mean, obviously not an engineer, but when it is structured, it should be structured in such a way ਕਿ ਜਿਹਦੇ ਚ loopholes ਘੱਟ ਹੋਣ, plagiarism ਜਮੀ ਨਾ ਹੋਵੇ। So go back and probably check your CDR reports and keep an eye on your portal. And Sanjeev Agarwal ji पूछ रहे हैं कि any chances for diploma community services completed? Internship is going on and ending in June in New South Wales 2023-24. ਸੰਜੀਵ ਜੀ ਸਭ ਤੋਂ ਪਹਿਲਾਂ ਤਾਂ ਇਟ ਡਿਪੈਂਡਸ ਕਿ ਤੁਸੀਂ ਕਿਹੜੇ ਇੰਸਟੀਚਿਊਟ ਤੋਂ ਕੀਤਾ ਹੈ। ACWA ਜਿਹੜੀ ਹੈ ਉਹਦੀ ਐਕ੍ਰੀਡੇਸ਼ਨ ਦੇ ਅੰਡਰ ਜਿਹੜੇ ਇੰਸਟੀਚਿਊਟਸ ਆਉਂਦੇ ਨੇ ਜਿਹੜੇ ਕਰੰਟਲੀ ਐਕ੍ਰੀਡੇਸ਼ਨ ਦੇ ਅੰਡਰ ਨੇ, ਫੁੱਲ ਐਕ੍ਰੀਡੇਸ਼ਨ ਦੇ ਅੰਡਰ ਜਾਂ ਇੱਕ ਪ੍ਰੋਵੀਜ਼ਨਲ ਐਕ੍ਰੀਡੇਸ਼ਨ ਹੁੰਦੀ ਹੈ, ਮਤਲਬ ਵੀ ACWA ਇਜ਼ ਕੀਪਿੰਗ ਐਨ ਆਈ ਔਨ them ਕਿ ਉਹਨਾਂ ਦੀ ਰਿਕੁਆਇਰਮੈਂਟ ਸਾਰੀਆਂ ਮੀਟ ਹੋ ਰਹੀਆਂ ਨੇ। ਜੇ ਤਾਂ ਤੁਹਾਡਾ ਕੋਰਸ ਉਹਨਾਂ ਦੀ ਐਕ੍ਰੀਡੇਸ਼ਨ ਦੇ ਅੰਡਰ ਆਉਂਦਾ ਫਿਰ ਤਾਂ ਤੁਹਾਡਾ ਪ੍ਰੋਬੇਬਿਲਿਟੀ ਚੰਗੀ ਭਲੀ ਹੈ। ਜੇ ਨਹੀਂ ਆਉਂਦਾ ਫਿਰ ਤੁਹਾਨੂੰ 1 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੋਏਗਾ ਆਪਣੀ ਫੀਲਡ ਦੇ ਵਿੱਚ, ਐਂਡ ਦੈਟ ਵਿਲ ਦੈਨ ਡਿਪੈਂਡ ਔਨ ਹਾਊ ਮਚ ਟਾਈਮ ਡੂ ਯੂ ਹੈਵ ਰਿਮੇਨਿੰਗ ਔਨ ਕਰੰਟ ਵੀਜ਼ਾ ਦੈਟ ਯੂ ਹੋਲਡ। So I think ਜੇ ਕੱਲਾ diploma of community service ਹੈ then you probably should just make sure ਕਿ ਆਪਣਾ ਤੁਸੀਂ college check ਕਰੋ ਕਿ accreditation ਦੇ ਅੰਡਰ ਆ ਰਿਹਾ ਕਿ ਨਹੀਂ ਆ ਰਿਹਾ, and if it is not coming then you start looking for jobs. Otherwise be prepared for another study. Simple as that. And Shahrukh Afzal ji पूछ रहे हैं कि does an applicant stay intention not matter anymore given GST will apply? I want to move down to AQF levels to study a new course. Does an applicant stay intention not matter anymore given the GT will, I'm assuming it's a GT will apply. I want to move down to okay. So Shahrukh, what happens is कि when जब आपको वीजा ग्रांट होता है, पहला क्या होता था कि पहले 573, 572 इस तरह से अलग अलग कैटेगरी के वीजाज होते थे। आपको 572 ग्रांट हुआ है तो आप उस 572 के कैटेगरी के अंदर इंटरचेंज कर सकते थे, 573 ग्रांट हुआ है तो उसके अंदर इंटरचेंज कर सकते थे। अब इन्होंने एक सिंपल सब क्लास 500 कर दिया जिसके अंदर आपको स्टूडेंट वीजा मिलता है, पर इसके अंदर AQF लेवल जैसे कि आपने मेंशन किया AQF लेवल के ऊपर आपको वीजा मिलता है। हायर एजुकेशन वाला AQF लेवल है तो आपको हायर एजुकेशन के अंदर ही रहना पड़ता है एंड प्रेफरेबली अपने सेम AQF लेवल उससे ड्रॉप नहीं करना, क्योंकि आपके पास अगर उसकी COE चाहे आज की नहीं फ्यूचर की COE है, अगर वो आप होल्ड नहीं कर रहे हो तो you're pretty much walking on the eggshells because at any given time the case officer can come and ask you for an explanation on why did you downgrade your studies. You can upgrade your study but you can't downgrade your study, and if in case you want to do that, there are two ways through which you can do it. Make sure that you continue with your current course and concurrently study what you want to study, maybe a trade or whatever,
या फिर दोबारा से वीजा डालो। अगर दोबारा से वीजा डालते हो विद नई सीओई तो डेफिनेटली जीटी इफेक्ट तो करेगी, क्योंकि आपने पहली बार जो वीजा डाला था उसमें बोला था भाई मैं तो ये पढ़ के अकाउंटेंट बनना चाहता हूँ, आईटी वाला इंजीनियर व्हाटएवर, बट मेक श्योर दैट यू कंटिन्यू योर मास्टर्स। तो दूसरी बारी जब आप वीजा डाल रहे हो, अगर आप इस बारी डाल रहे हो कि मैंने कारपेंट्री करनी है, अब मेरा माइंड चेंज हो गया, मैं कारपेंटर बनना चाहता था, माँ बाप के प्रेशर के अंडर मैंने आईटी ले लिया, व्हाटएवर इट इज, तो मेक श्योर यू कंटिन्यू विद योर आईटी कोर्स और व्हाटएवर योर मास्टर कोर्सेज, ताकि इफ योर स्टूडेंट वीजा दैट यू हैव अप्लाइड फॉर टू डाउनग्रेड योर एकेएफ लेवल, उसमें जीटी क्लियर नहीं होती और वो रिफ्यूज हो जाता है, तो आपका जो करंट वीजा है वो इम्पैक्ट ना हो। अगर आप स्टूडेंट वीजा होल्ड करते हुए अपना मास्टर्स छोड़ देते हो और दूसरे वीजा की वेट करते हो और वो रिफ्यूज हो जाता, तो ये वाला वीजा भी कैंसिल हो जाएगा, फिर बहुत स्ट्रॉन्ग चांस है। सो डोंट लीव दिस, इट्स लाइक कीप होल्डिंग दिस साइड ऑफ द रोप बिफोर यू एक्चुअली end up grabbing the other side. And Nitesh ji कह रहे हैं कि sorry I forgot to add this important question earlier. I had my EOI applied last year and my skills assessment expired in March this year. Applied skills on 3rd March. What will happen if I get invited in between? It's been 3 months and haven't heard from them for the skill assessment. See, Nitesh, if you get an invite for 189, that's no problem, because immigration ने specify करता सीगा कि you can actually submit the valid skills assessment outcome within the 60 days from receiving your invite, and they'll still accept that as a valid document, and especially because you were holding one skills assessment before that, so this is not your first one. But at the same note, I would say if you do get an invite from a state, then the states have a different prospect of assessing it. States are only bound to follow immigration for whatever points you had claimed, because that is their minimum requirement, but states set out their requirements. I've had people who've been questioned by the state in terms of आपकी स्पाउस की या स्किल्स असेसमेंट क्यों एक्सपायर हो गई है, जबकि स्पाउस की स्किल्स असेसमेंट एक्सपायर्ड भी हो तो भी इमिग्रेशन एक्सेप्ट्स इट, द स्टेट कैन कम एंड क्वेश्चन. सो आई थिंक व्हेन इट कम्स टू स्टेट नॉमिनेशन, then you may as well want to wait for an outcome before you accept the pre-invite. But if it's just the direct 189, then it's okay, should be okay. And Khyber CEO is asking, I have applied 190 New South Wales from Pakistan 3 months back. Now I came back. I have a subclass 500 from last 1 year. My university is very strict. Is there any chance I can get bridging or any other visa and don't study? Okay. So Khyber, what happens is that when you're holding a substantive visa, which is just say anything other than a bridging visa, basically, as we can say, a layman's term, so your bridging visa will never come in effect. So considering that you had applied from overseas, आपने overseas से apply किया था, तो आपको bridging visa automatically नहीं मिलता. अब इसमें टेक्निकलिटी ये है कि अगर आप उस टाइम पे 500 वीजा होल्ड कर रहे थे और आपने पाकिस्तान जाके अपनी फाइल डाली, तो आप ऑस्ट्रेलिया वापस आके ब्रिजिंग वीजा ले सकते हैं इमिग्रेशन को अप्लाई करके, बिकॉज उस टाइम पे जब आपने पाकिस्तान से फाइल डाली, आपके पास एक वीजा था जो आपको ट्रैवल करने के लिए मतलब इक्विप करा हुआ था, अलाउ करता था. बट इन द सेम नोट, you can't get rid of your student visa. What you can do is you can maybe apply for I don't know, a 408 visa if your student visa is expiring in the next 90 days. But if your student visa is valid for another year, then there are very limited options. You shouldn't be letting go of your studies or your course, because if you do that and case officer comes and questions you and you cannot have an explanation to satisfy their questioning, then they may cancel the visa. एंड अगर वो आपका वीजा कैंसिल कर देते हैं, तो अगर आपको ब्रिजिंग वीजा मिल भी गया आपके ओवरसीज एप्लीकेशन के ऊपर, तो वो ब्रिजिंग वीजा AE में कन्वर्ट हो जाएगा, विच इज वेरी वेरी डिफिकल्ट टू वर्क अराउंड, बिकॉज वर्क राइट, स्टडी राइट सब निकल जाते हैं उसमें. सो आई वुड नॉट एडवाइज यू टू थिंक अबाउट लीविंग योर कोर्स, सो यू हैव टू प्रॉब्ली कंटिन्यू. एंड अनुराग जी पूछ रहे हैं कि टस्मेनिया पेंटिंग 85 पॉइंट्स, 1 year JRP in Tasmania. अनुराग, चांसेस आर ओके, क्योंकि कंस्ट्रक्शन इंडस्ट्री की बड़ी हलचल मची है. आई थिंक शमा जी ਤੁਸੀਂ ਵੀ ਦੇਖਿਆ ਹੋਣਾ ਹੈ, ਜਿੱਥੇ ਵੀ ਪ੍ਰਾਈਮ ਮਿਨਿਸਟਰ ਜਾ ਰਿਹਾ ਹੈ ਉਹਨਾਂ ਨੂੰ ਲਾਂਭੇ ਦੇ ਰਹੀ ਹੈ ਆਸਟ੍ਰੇਲੀਆ ਦੀ ਜਨਤਾ ਕਿ ਹਾਊਸਿੰਗ ਹੈ ਨਹੀਂ ਹੈ, ਤੁਸੀਂ ਮਾਈਗ੍ਰੈਂਟਸ ਬੁਲਾਈ ਜਾ ਰਹੇ ਹੋ. ਬਟ आई थिंक what I get out of it is because housing industry is struggling so badly. I think all the construction related occupations will have a good chance, a very bright chance. When it comes to Tasmania, he's done his job. तो job ready program ਉੱਥੋਂ ਕਰਿਆ ਤਾਂ ਮੇਰੇ ਹਿਸਾਬ ਨਾਲ ਤੁਹਾਨੂੰ
possibility ਤਾਂ ਚੰਗੀ ਬਣੇਗੀ, but probably next financial year if you're not in the queue already. So the 1 year experience is definitely going to give you an edge. And sorry, Jagandeep Singh ji पूछ रहे हैं कि must 70 points on any chance of 190 Victoria skill assessment in computer and computer networking. Okay. Jagandeep, 90 points, they're around, they're actually basically keeping the point mark right now. But on the top of that, there are people जिन्होंने cut point ਤੇ ਵੀ invitation ਆਇਆ, but ਉਹਨਾਂ ਦੀ job ਆਪਣੇ field 'ਚ ਸੀਗੀ। ਔਰ ਮੈਂ ਬਾਰ-ਬਾਰ ਇਹ ਚੀਜ਼ ਤੁਹਾਨੂੰ hint ਦੇ ਰਹੀ ਹਾਂ ਕਿ jobs ਆਪਣੇ field ਦੇ ਵਿੱਚ ਲਓ, because ਆਉਣ ਵਾਲੇ time ਦੇ ਵਿੱਚ it is going to be a big factor for the applicants. So I think ਜੇ ਤੁਹਾਡੇ points score ਦੇ ਹਿਸਾਬ ਨਾਲ ਗੱਲ ਕਰਾਂ 190 ਦਾ ਘੱਟ ਚਾਂਸ ਹੈ, because already seats ਬਹੁਤ limited ਰਹਿ ਗਈਆਂ ਨੇ ਵਿਕਟੋਰੀਆ ਕੋਲ, and ਇਹਨਾਂ ਦਾ ਜਿਹੜਾ basically cut off ਹੈ right now 75 to 80 ਤੇ ਹੀ ਬੈਠਿਆ ਹੋਇਆ ਹੈ। ਹਾਂਜੀ, ਤੇ ਹਰਪ੍ਰੀਤ ਸਿੰਘ ਜੀ ਦਾ ਦੂਸਰਾ ਸਵਾਲ ਹੈ, ਇਹਨਾਂ ਨੇ ਅਪਡੇਟ ਆਈ ਥਿੰਕ ਕੀਤੀ ਹੈ। ਮੈਂ ਕਹਿੰਦੇ ਕਿ ਇਹ asked first to update my resume in January and then till now there's no any response from them, and please also tell me, can I get any skilled visa on this engineering profession? ਦੇਖੋ ਹਰਪ੍ਰੀਤ, ਤੁਸੀਂ I don't know ਤੁਸੀਂ ਕਿਹੜੀ ਸਟੇਟ 'ਚ ਲੋਕੇਟਡ ਹੋ, ਬਟ ਵਿਕਟੋਰੀਆ ਦੀ ਜੇ ਮੈਂ ਗੱਲ ਕਰਾਂ, ਮੇਰੇ ਆਪਣੇ ਵਿਕਟੋਰੀਆ ਦੇ ਵਿੱਚੋਂ ਇੰਜੀਨੀਅਰਿੰਗ ਪ੍ਰੋਫੈਸ਼ਨਲ NEC ਦੇ ਕੁਝ ਇਨਵੀਟੇਸ਼ਨ ਇਸ ਫਾਈਨੈਂਸ਼ੀਅਲ ਈਅਰ ਕਿਹੜੀ ਸਟੇਟ 'ਚ ਨੇ ਜੀ? ਨਿਊ ਸਾਊਥ ਵੇਲਸ। ਓਕੇ, ਵੈਲ ਲੁੱਕ ਦੇਖੋ, ਨਿਊ ਸਾਊਥ ਵੇਲਸ ਦੇ ਵਿੱਚ ਇੰਜੀਨੀਅਰਿੰਗ ਪ੍ਰੋਫੈਸ਼ਨਲ NEC ਦਾ ਠੀਕ ਠਾਕ ਜਿਹਾ ਹੀ ਯੂਜੂਅਲੀ ਟਰੈਕ ਰਿਕਾਰਡ ਰਹਿੰਦਾ, ਬਟ ਰਾਈਟ ਨਾਓ ਕਿਤੇ ਹਲੇ ਮੂਵ ਨਾ ਕਰਿਓ। 80 points ਠੀਕ ਨੇ, 190 ਲਈ ਥੋੜੇ ਘੱਟ ਨੇ ਜੇ ਮੈਂ ਜਨਰਲੀ ਗੱਲ ਕਰਾਂ ਤਾਂ। ਨਿਊ ਸਾਊਥ ਵੇਲਸ, ਸਪੈਸ਼ਲੀ ਨਿਊ ਸਾਊਥ ਵੇਲਸ, ਜੇ ਤੁਸੀਂ ਲਾ ਲਓ ਜੁਲਾਈ ਤੋਂ ਲੈ ਕੇ ਜਨਵਰੀ ਤੱਕ ਤਾਂ ਬੇਸਿਕਲੀ ਆਰਾਮ ਨਾਲ ਦੇ sit back in their seats and then don't do much. So ਜਿਹੜਾ ਸਾਰਾ ਕੁਝ ਚੇਂजेस ਆਉਂਦੇ ਨੇ ਜਾਂ ਜਿਹੜਾ ਫੁਰਤੀ ਫੜਦੇ ਨੇ ਇਹ ਜਨਵਰੀ ਤੋਂ ਬਾਅਦ ਹੀ ਪਿਕ ਕਰਦੇ ਨੇ। ਆਈ ਥਿੰਕ ਉਹ ਤੋਂ ਪਹਿਲਾਂ ਜੇ ਕਿਸੇ ਹੋਰ ਸਟੇਟ ਦੇ ਵਿੱਚ ਪ੍ਰੋਬੇਬਿਲਿਟੀ ਬਣਦੀ ਹੋਵੇ, ਸਪੈਸ਼ਲੀ ਵਿਕਟੋਰੀਆ ਇਜ਼ ਲੁਕਿੰਗ ਗੁੱਡ ਅਗੇਨ, ਇਸ ਸਾਲ ਚੱਲ ਰਿਹਾ ਇਹਨਾਂ ਦਾ ਅੱਛਾ ਟਰੈਕ ਰਿਕਾਰਡ, ਤਾਂ ਆਈ ਥਿੰਕ ਯੂ ਸ਼ੁਡ ਕੰਸੀਡਰ ਮੂਵਿੰਗ ਟੂ ਵਿਕਟੋਰੀਆ, ਬਟ ਵੇਟ ਕਰੋ, ਰਿਕੁਆਇਰਮੈਂਟਸ ਦੇਖ ਲਓ, ਸੀ ਹਾਊ ਥਿੰਗਸ ਆਰ ਰੋਲਿੰਗ, ਉਸ ਤੋਂ ਬਾਅਦ ਤੁਸੀਂ ਆ ਜਾਓ ਜੀ। And Lakshmi ji पूछ रहे हैं कि I'm finishing graduate diploma in early childhood course by November this year. 65 points is enough for 190, 60 plus 5, 65 and 491 invites. Really appreciate it. I think Dakal, I would say Thonu, you should not even consider 491. I mean, I'm not saying that you should not even consider 491 at all, but I would say you should keep your eyes on 190, because in the whole budget that was when it was actually announced by Jim Chalmers, jo treasurer ne sade, the only occupation that he mainly mentioned, he did talk about all the other sectors, but not an occupation in particular. Early childhood teachers was the only occupation that he specifically stated about. So early childhood teacher is the favorite child of Australian immigration right now. If you are an early childhood teacher, you have an assessment, you have 60 plus 5 points, then whichever state you're in, the likelihoods are you'll get your 190, if not right away, maybe very early on in the next financial year. If you can increase your point score a little bit, even by 5 points, then if they actually start working on the 189 early in the next financial year, then that is also a probability. But I think you should keep 491 on the back burner as a last resort. If nothing else is working, then possibly go for 491. So you must wait for at least the first half of the financial year to check out if you can manage 190 before you switch to 491. But look, things are good for you guys. And Shahrukh Afzal ji keh rahe ki thanks Tanvi, what I meant was the genuine student test replacing the GTE. Okay. Yes. Will the test stay in tension in Australia like the GTE Dekho, did? I'll tell you, Shahrukh, this test has only been talked about. It has not been, like, in fact, just mentioned, I should say, is the right word. ਇਹਨਾਂ ਨੇ ਹਾਲੇ ਉਹਦੇ ਬਾਰੇ ਕਨਫਰਮ ਵੀ ਨਹੀਂ ਕਰਿਆ ਕਿ ਉਹ ਰਾਈਟ ਹੈ, ਬਿਕੋਜ਼ ਹੋ ਕੀ ਰਿਹਾ ਸ਼ਰਮਾ ਜੀ ਕਿ ਜਿੱਦਾਂ ਹੀ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਜਿਹੜੀਆਂ ਨੇ ਉਹਨਾਂ ਨੇ ਜਦੋਂ ਆ ਕੇ ਇਸ ਚੀਜ਼ ਬਾਰੇ ਬੋਲਿਆ, ਉਹ ਕਹਿੰਦੇ ਜੀ ਸਾਡਾ ਸਟੂਡੈਂਟ ਸਿਸਟਮ ਵੀ ਨਹੀਂ ਇੰਨਾ ਵਧੀਆ, ਸਾਡਾ ਪੁਆਇੰਟ ਸਿਸਟਮ ਵੀ ਬ੍ਰੋਕਨ ਹੈਗਾ, ਵੀਲ ਹੈਵ ਟੂ ਫਿਕਸ ਦਿਸ, ਵੀਲ ਹੈਵ ਟੂ ਫਿਕਸ ਦੈਟ। ਉਹਨਾਂ ਨੇ ਸਟੂਡੈਂਟ ਸਿਸਟਮ ਦੇ ਵਿੱਚ ਇਹ ਕਿਹਾ ਕਿ ਦੇਰ ਇਜ਼ ਅ ਚਾਂਸ ਦੈਟ ਵੀ ਵਿਲ switch the GT criteria through, and then we'll change it with a test, with a genuine student test.
and it is just right now in the discussions. It was mind it, what she came out and announced was only a discussion paper. It was more like it was a suggestion that was given to the immigration is the government makes the final decision, but she was only making a suggestion to the government. ਔਰ ਸਾਡੀਆਂ ਕੰਟਰੀ 'ਚ ਆਲਰੇਡੀ ਅਨਾਉਂਸਮੈਂਟਸ ਹੋ ਚੁੱਕੀਆਂ ਨੇ। ਮੈਨੂੰ ਸਾਡਾ ਗਰੁੱਪਸ ਹੁੰਦੇ ਨੇ ਏਜੰਟਸ ਦੇ, ਉੱਥੇ ਲੋਕਾਂ ਨੇ ਸ਼ੇਅਰ ਕਰੇ ਹੋਏ ਨੇ ਸਕਰੀਨਸ਼ਾਟ, ਜਿੱਥੇ ਆਸਟ੍ਰੇਲੀਆ ਦਾ ਜੇ ਜੀਟੀ 'ਚ ਸਵਿਚ ਹੋ ਕੇ ਟੈਸਟ 'ਚ ਬਦਲ ਗਿਆ, ਹੁਣ ਤੁਹਾਨੂੰ ਟੈਸਟ ਦੇਣਾ ਪੈਣਾ ਹੈ, ਪ੍ਰੋਬਬਲੀ ਹੋਊਗਾ, ਬਟ ਯੂ ਡੋਂਟ ਨੋ ਹਾਊ अर्ਲੀ ਔਰ ਹਾਊ ਲੇਟ ਇਜ਼ ਇਟ ਗੋਇੰ ਟੂ ਬੀ put in effect. But yes, definitely, when it comes to the GST or the genuine student test, you will pretty much be having the similar system, but rather than writing a statement of purpose, which is very repetitive, plagiarized, everybody copies it from here and there. Very few students will write it on their own. Plus all the other factors, like all your other documents, because documentation ਦਾ ਵੀ ਬਹੁਤ ਜ਼ਿਆਦਾ ਝੋਲਮਾਲ ਚੱਲ ਰਿਹਾ ਆਪਣੀ ਕੰਟਰੀਜ਼ 'ਚ। ਹਾਂਜੀ, ਜ਼ਮੀਨ ਦਾ ਕਾਗਜ਼ ਵੀ ਬਣ ਜਾਂਦਾ, ਬੈਂਕ ਦੇ ਕਾਗਜ਼ ਵੀ ਬਣ ਜਾਂਦੇ ਨੇ, which is immigration realizing that ਵੀ ਇਹਨਾਂ ਦਾ workload ਵੱਧ ਜਾਂਦਾ। So what they are saying is genuine student test, ਜਿਹਦੇ ਨਾਲ ਸਿੱਧਾ ਪ੍ਰੂਵ ਹੋ ਜਾਏਗਾ ਕਿ ਬੱਚਾ ਐਕਚੁਅਲੀ ਪੜ੍ਹਨ ਦੇ ਲਈ ਆ ਰਿਹਾ ਔਰ ਪੜ੍ਹਨ ਦੀ ਕੈਪੇਬਿਲਿਟੀ ਦੇ ਨਾਲ ਆ ਰਿਹਾ, ਤਾਂ then that would be the thing. Now his question was, if he wants to change his course and he wants to maybe downgrade the AQF level, would that be impacted? GTE does not make any what do you say? It does not have any control over you downgrading your course while holding a student visa. It's basically the student visa condition that is put on your application or on your student visa. GST ਹੋਵੇ ਜਾਂ GT ਹੋਵੇ, ਤੁਹਾਨੂੰ ਸਟੂਡੈਂਟ ਵੀਜ਼ਾ ਦੇ ਉੱਤੇ ਕੰਡੀਸ਼ਨਸ ਲੱਗ ਕੇ ਆਉਣਗੇ ਹੀ ਆਉਣਗੇ। ਐਂਡ ਤੁਹਾਨੂੰ ਸਟੂਡੈਂਟ ਵੀਜ਼ਾ ਦੇ ਵਿੱਚ ਕੰਡੀਸ਼ਨ ਲੱਗ ਕੇ ਆਈ ਹੈ ਵੀ ਤੁਹਾਨੂੰ ਆਪਣੀ ਪੜ੍ਹਾਈ ਦਾ ਮੇਨਟੇਨ ਕਰਕੇ ਰੱਖਣਾ ਪੈਣਾ, ਲੈਵਲ ਤਾਂ ਤੁਹਾਨੂੰ ਕਰਕੇ ਰੱਖਣਾ ਪੈਣਾ। if you drop, then you still have to go through the same drill. ਜੀ, ਤੇ ਅਨੁਰਾਗ ਜੀ ਕਹਿ ਰਹੇ ਨੇ ਕਿ 70K ਥ੍ਰੈਸ਼ਹੋਲਡ ਇਨਕਮ ਐਮਪਲੋਇਰ ਸਪਾਂਸਰਡ, ਪਲੀਜ਼ ਥਰੋ ਸਮ ਲਾਈਟ। ਤੇ ਮੇਰਾ ਵੀ ਇਹੀ ਸਵਾਲ ਸੀਗਾ ਤਨਵੀ ਜੀ ਕਿ ਇਹ ਜਿਹੜੇ ਥ੍ਰੈਸ਼ਹੋਲਡ ਉਹਨਾਂ ਨੇ ਵਧਾਇਆ, ਇਹਦੇ ਨਾਲ ਸਟੂਡੈਂਟਸ ਲਈ ਈਜ਼ੀ ਹੋਇਆ ਕਿ ਜਾਂ ਔਖਾ ਹੋ ਗਿਆ? ਇਟ ਡਿਪੈਂਡਸ ਅਸੀਂ ਇਹਨੂੰ ਕਿਹੜੇ ਤਰੀਕੇ ਦੇਖਦੇ ਹਾਂ ਸ਼ਰਮਾ ਜੀ। ਜੇ ਆਪਾਂ ਜੈਨੂਇਨ ਗੱਲ ਕਰੀਏ ਤਾਂ ਜਿੱਦਾਂ ਮੈਂ ਸ਼ੁਰੂਆਤ 'ਚ ਵੀ ਦੱਸਿਆ ਕਿ ਜਿੱਦਾਂ ਇਨਫਲੇਸ਼ਨ ਵੱਧ ਰਹੀ ਹੈ, ਤਾਂ ਇਹਨਾਂ ਨੇ ਕਿਹਾ ਕਿ ਇਟ ਇਜ਼ ਅਨਜਸਟੀਫਾਈਡ for any skilled person, whether it's an Australian person or if they are an overseas citizen, they should not be paid any amount under the market salary rate ਜਿਹੜਾ ਚੱਲ ਰਿਹਾ। ਹੁਣ ਮਾਰਕੀਟ ਸੈਲਰੀ ਰੇਟ ਜਦੋਂ ਇਨਫਲੇਸ਼ਨ ਕਰਕੇ ਵਧਿਆ ਤਾਂ ਜ਼ਾਹਿਰ ਜੀ ਗੱਲ ਹੈ ਵੀ ਉਹਨਾਂ ਨੂੰ ਵੀ ਵਧਾ ਕੇ ਦੇਣਾ ਚਾਹੀਦਾ। ਪਰ ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਮੋਸਟਲੀ ਬੱਚੇ ਜਿਹੜੇ ਨੇ 53,900 ਦੇ ਸਲੈਬ ਤੇ ਬੈਠੇ ਹੋਏ ਨੇ, and suddenly from 1st of July it is going up to 70. So the amount of jump that the immigration or the government is expecting for the employer to make is unfair on them also. ਕਿਉਂਕਿ ਜੇ employer ਨਹੀਂ afford ਕਰ ਸਕਦਾ 70,000 ਇੱਕਦਮ ਹੀ ਪੈਕੇਜ ਦੇਣਾ, 16-17,000 ਦਾ ਬੱਚੇ ਨੂੰ ਜੰਪ ਦੇਣਾ, ਸੋ ਇੱਕ employee ਨਹੀਂ ਹੋ ਸਕਦਾ, ਉਹਨਾਂ ਕੋਲ 4-5 ਬੰਦੇ ਹੋਣ। So if they just raise each and every person's salary by $15,000-16,000 per annum, then the balance sheet is also going to be impacted. So I'm thinking from the employer's point of view, it's a little bit of a stretch, but from the student point of view, it's a good thing. Now, what he wants to know is कि 70,000 ਉਹਨਾਂ ਨੂੰ ਕਿੱਦਾਂ impact ਕਰੇਗਾ। 70,000 ਦਾ ਜਿਹੜਾ slab ਹੈ 1st of July ਤੋਂ impact ਹੋਏਗਾ, and it will impact all the people whose nominations have not yet been lodged. ਜਿਨ੍ਹਾਂ ਦੀ nominations lodge ਹੋ ਚੁੱਕੀਆਂ ਨੇ, approve ਹੋ ਚੁੱਕੀਆਂ ਨੇ before 1st of July, they'll be fine. ਜਿਨ੍ਹਾਂ ਦੀ nominations 1st of July ਤੋਂ ਬਾਅਦ lodge ਹੋਣਗੀਆਂ, ਉਹਨਾਂ ਨੂੰ ਪ੍ਰੋਬਲਮ ਹੈ, ਉਹਨਾਂ ਨੂੰ 70,000 ਰਨ ਕਰਨਾ ਪੈਣਾ। ਉਹ ਤੋਂ ਪਹਿਲਾਂ ਵਾਲਿਆਂ ਨੂੰ 53,900 ਚੱਲ ਜਾਏਗਾ। Now this is going to be affecting all the employer sponsored visas for sure, but it may also be affecting the 491 and 494 visa. 494 is almost already an employer sponsored, but because 494 ਦੀ ਜਿਹੜੀ ਅੱਗੇ ਦੀ ਰਿਕੁਆਇਰਮੈਂਟ ਹੈ PR ਦੇ ਵੱਲ, ਉਹ ਜਿਹੜੀ ਹੈ ਉਹ 191 ਦੇ ਵੱਲ ਮਿਨੀਮਮ ਇਨਕਮ ਥ੍ਰੈਸ਼ਹੋਲਡ ਦੇ ਉੱਤੇ ਹੈ। ਸੋ ਉਹ ਵੀ ਵੈਰੀ ਲਾਈਕਲੀ 1st of July ਤੋਂ ਬਾਅਦ ਜਿਨ੍ਹਾਂ ਦਾ ਵੀਜ਼ਾ ਗ੍ਰਾਂਟ ਹੋਏਗਾ ਜਾਂ ਜਿਹੜੇ ਵੀਜ਼ਾ ਲੌਜ ਕਰਨਗੇ, ਇਨਫੈਕਟ ਆਈ ਮਸਟ ਸੇ they should be looking at earning $70,000 per annum. ਜੀ ਬਿਲਕੁਲ। ਤੇ ਕਈ ਜੌਬਸ ਤਨਵੀ ਜੀ ਇਸ ਤਰ੍ਹਾਂ ਦੀਆਂ ਹੋਣਗੀਆਂ ਕਿ ਜਿਨ੍ਹਾਂ ਵਿੱਚ ਇੰਨਾ ਸਾਲ ਦੀ ਇਨਕਮ, ਇੰਨੀ ਸਾਲ ਦੀ ਸੈਲਰੀ ਹੋਵੇਗੀ ਨਹੀਂ। ਸਪੋਜ਼ ਕਰੋ ਕਿ ਜੇ ਜਿਹੜੇ ਲੋਕੀ ਫਾਰਮਸ ਦੇ ਵਿੱਚ ਕਈ ਲੋਕੀ ਜਾ ਕੇ ਕੰਮ ਕਰਦੇ ਨੇ, ਹੈ ਨਾ, ਉੱਥੇ ਆਈ ਥਿੰਕ ਹਾਲੇ ਵੀ ਇੰਨਾ ਜਿਹੜਾ ਐਵਰਲੀ ਰੇਟ ਨਹੀਂ ਹੈਗਾ। ਬਿਲਕੁਲ 70,000 ਮੀਟ ਕਰਨਾ, ਆਈ ਥਿੰਕ ਇਟ ਵਿਲ ਬੀ ਹਾਰਡ।
for this Well, role? I think Shama ji, I don't know. Maybe मैं एक employer the point of view ਨਾਲ ਗੱਲ कਰਾਂ. They either pay their employee or they pay the tax office. Yeah. Okay, it's one way or the other. You know, whatever. If they are capable of paying an employee that amount, they must. They should. But again, I can't comment on their financial situation. I can't comment on their plan या अगले ਦਾ ਕੀ ਇੱਕ criteria ਸੀਗਾ applicant ਨੂੰ ਜਦੋਂ hire ਕਰਿਆ. What were their contracts like and all that stuff. ਜਿਹੜੀ ਤੁਸੀਂ ਗੱਲ ਕਰ ਰਹੇ ਹੋ ਫਾਰਮ ਐਂਡ ਆਲ ਡੈਫੀਨਿਟਲੀ ਉਸ ਚੀਜ਼ ਤੇ ਇੰਪੈਕਟ ਆਉਂਦਾ ਹੀ ਆਉਂਦਾ ਬਟ ਦੈਨ देयर आर ਸਮ ਟਾਈਮਸ ਡਾਮਾ ਜਿੱਦਾਂ ਇੱਕ ਵੀਜ਼ਾ ਦੀ ਕੈਟਾਗਰੀ ਇਹਨਾਂ ਨੇ ਕੱਢੀ ਸੀਗੀ ਉਹਦੇ ਵਿੱਚ ਕੁਝ ਇਹ ਜਿਹੇ ਆਕੂਪੇਸ਼ਨਸ ਨੇ ਜਿਨ੍ਹਾਂ ਨੂੰ ਐਗਜ਼ੈਂਪਸ਼ਨਸ ਨੇ ਕਈ ਕਈ ਚੀਜ਼ਾਂ ਦੀ ਕਿਸੇ ਨੂੰ ਇੰਗਲਿਸ਼ ਦੀ ਐਗਜ਼ੈਂਪਸ਼ਨ ਹੈ ਕਿਸੇ ਨੂੰ ਸਕਿੱਲ ਅਸੈਸਮੈਂਟ ਦੀ ਐਗਜ਼ੈਂਪਸ਼ਨ ਹੈ ਕਿਸੇ ਨੂੰ ਐਕਸਪੀਰੀਅੰਸ ਦੀ ਐਗਜ਼ੈਂਪਸ਼ਨ ਹੈ ਕਿਸੇ ਨੂੰ ਟਿਜ਼ਮਿਟ ਦੀ ਐਗਜ਼ੈਂਪਸ਼ਨ ਹੈ ਹੁਣ ਜੇ ਉਹਨਾਂ ਦੀ ਆਕੂਪੇਸ਼ਨ ਟਿਜ਼ਮਿਟ ਦੀ ਐਗਜ਼ੈਂਪਸ਼ਨ ਦੇ ਉੱਤੇ ਕੈਟਾਗਰੀ ਦੇ ਵਿੱਚ ਫਾਲ ਕਰੇਗੀ ਐਂਡ ਦੇ ਫੋਲੋ ਦੈਟ ਵੀਜ਼ਾ ਰਾਊਟ then they'll be okay but if not then in any event ਜੇ ਆਪਾਂ ਫਾਰਮਸ ਦੀ ਗੱਲ ਕਰੀਏ ਫॉर ਐਗਜ਼ਾਮਪਲ ਫਾਰਮਸ ਦੇ ਵਿੱਚ ਬੜੀ ਲਿਮਿਟਿਡ ਆਕੂਪੇਸ਼ਨਸ ਹੁੰਦੀਆਂ ਨੇ ਜਿਹਦੇ ਵਿੱਚ ਤੁਸੀਂ EMPLOYER ਸਪਾਂਸਰ ਵੀਜ਼ਾ ਪਾ ਕੇ ਬੱਚੇ ਨੂੰ ਉਹ ਅੱਗੇ ਸਪਾਂਸਰ ਕਰ ਸਕੋ so again it is going to be depending on the industry and obviously it will also be depending on the income of the employer ਜੇ ਵਿਚਾਰਾ employer ਹੀ ਜੇ small scale ਹੈ basically million ਤੋਂ ਨੀਚੇ ਦਾ ਉਹਨਾਂ ਦਾ turnover ਹੈ ਫਿਰ ਤਾਂ then they'll have to obviously look for options from ਦੇਖੋ main thing is employer sponsor visa ਡੈਫੀਨਿਟਲੀ ਪੀਆਰ ਦੇ ਲਈ ਬੰਦੇ ਨੂੰ ਇੱਕ ਬਹੁਤ ਇੱਕ ਹੈਲਪ ਮਿਲ ਜਾਂਦੀ ਹੈ ਜਾਂ ਐਪਲੀਕੈਂਟਸ ਲਈ ਸੌਖਾ ਇੱਕ ਆਪਸ਼ਨ ਖੁੱਲ ਜਾਂਦਾ ਪਰ ਉਹ ਬਣਾਇਆ ਇਸ ਹਿਸਾਬ ਨਾਲ ਗਿਆ ਹੈ ਕਿ ਇਮੀਗ੍ਰੇਸ਼ਨ ਪਹਿਲੇ ਦਿਨੋਂ ਇਹ ਚਾਹੁੰਦੀ ਹੈ ਵੀ ਤੁਸੀਂ ਲੇਬਰ ਮਾਰਕੀਟ ਟੈਸਟਿੰਗ ਕਰੋ ਜਿਹੜੀ ਕਿ ਪ੍ਰੋਬਬਲੀ ਸ਼ਾਇਦ ਹਟ ਜਾਏ ਬਟ ਵੀਲ ਸੀ ਇਫ ਇਟ get rid of it but ਲੇਬਰ ਮਾਰਕੀਟ ਟੈਸਟਿੰਗ ਦਾ ਮਤਲਬ ਹੁੰਦਾ ਵੀ ਤੁਸੀਂ ਪਹਿਲਾਂ ਟਰਾਈ ਕਰੋ ਕਿ ਤੁਹਾਨੂੰ ਆਸਟ੍ਰੇਲੀਆ 'ਚ ਬੰਦਾ ਨਹੀਂ ਮਿਲਿਆ ਜਿਹੜਾ ਉਸ ਪੋਜੀਸ਼ਨ ਨੂੰ ਫਿਲ ਕਰ ਸਕੇ ਜੇ ਤੁਹਾਨੂੰ ਆਸਟ੍ਰੇਲੀਆ 'ਚ ਬੰਦਾ ਮਿਲ ਗਿਆ ਜਿਹੜਾ ਉਸ ਪੋਜੀਸ਼ਨ ਨੂੰ ਫਿਲ ਕਰ ਸਕਦਾ ਫਿਰ ਤੁਹਾਨੂੰ ਉਹਦੀ ਕੋਈ ਪ੍ਰੋਬਲਮ ਹੀ ਨਹੀਂ ਹੈ ਫਿਰ then you don't have to sponsor anyone but yes it will affect pretty much every industry ਬਿਲਕੁਲ ਐਂਡ ਇਹ ਕਿਸੇ ਨਾ ਜੀ ਕਹਿ ਰਹੇ ਨੇ ਕਿ which trade course is best for girls nowadays well ਦੇਖੋ ਕੁੜੀਆਂ ਅੱਜਕੱਲ ਕਿਸੇ ਵੀ ਘੱਟ ਨਹੀਂ ਹੈਗੀਆਂ ਸਾਰਾ ਕੁਝ ਹੀ ਕਰ ਜਾਂਦੀਆਂ ਨੇ I've seen girls working in the automotive industry. I've had friends who'd worked in carpentry and bricklaying industry. I've had applicants who'd gone for painting. But I think ਜੇ ਆਪਾਂ ਸਭ ਤੋਂ common ਔਰ ਸਭ ਤੋਂ I'd say comparably easy trade ਦੀ ਗੱਲ ਕਰੀ ਜਿਹੜਾ ਕੁੜੀਆਂ ਦੇ ਲਈ efficient ਹੋ ਜਾਂਦਾ ਉਹ ਹੁੰਦਾ ਕੁਕਰੀ ਦਾ ਕੁਕਰੀ ਦੇ ਵਿੱਚ ਵੀ ਸਰਟੀਫਿਕੇਟ 3 ਔਰ 4 ਦੋ ਹੁੰਦੇ ਨੇ ਤਾਂ I would not encourage you to just stop on cert 3 at least certificate 4 ਜ਼ਰੂਰ ਕਰੋ ਕਿਉਂਕਿ ਫਿਰ ਤੁਹਾਡੀ ਸ਼ੈਫ ਦੀ ਆਕੂਪੇਸ਼ਨ ਬਣਦੀ ਹੈ but again any trade you guys take up I can't literally stress enough on this fact ਕਿ ਜਦੋਂ ਤੁਸੀਂ job ready program ਕਰਨਾ you have to understand that 1 year is going to be added to your experience and ਜੇ ਤੁਸੀਂ ਉਸ 1 year ਦੇ ਵਿੱਚ right paper work ਨਹੀਂ ਗੈਦਰ ਕਰਦੇ ਹੋ ਜੇ ਤੁਹਾਡੀ ਸੈਲਰੀ ਟਾਈਮ ਸਿਰ ਨਹੀਂ ਆ ਰਹੀ ਜੇ ਤੁਹਾਨੂੰ ਸੁਪਰ ਨਹੀਂ ਮਿਲਿਆ I can't tell you how many applicants come to me and say कि मैडम मेरा एम्प्लॉयर तो सीधा ही हाथ खड़ा कर गया मैं सुपर इनोवेशन देनी है नहीं मैं दिंदा ही नहीं ਤੁਹਾਨੂੰ ਸੁਪਰ ਇਨੋਵੇਸ਼ਨ ਜਾਂ ਅਗਲਾ ਕਹਿ ਰਿਹਾ ਜੀ ਮੈਂ ਤੁਹਾਨੂੰ ਅੱਛਾ ਸੈਲਰੀ ਪਾ ਦਾਂਗਾ ਕਦੇ ਉਹ ਮਹੀਨੇ 'ਚ ਇੱਕ ਵਾਰੀ ਪਾ ਦਿੰਦਾ ਕਦੇ ਮਹੀਨੇ 'ਚ 3 ਵਾਰੀ ਪਾ ਦਿੰਦਾ ਕਦੇ ਇੱਕਦਮ ਹੀ ਫਿਰ 2 ਮਹੀਨੇ ਨਹੀਂ ਪਾਉਂਦਾ ਸੋ ਦਿਸ ਇਜ਼ ਨਾਟ ਗੋਇੰਗ ਟੂ ਵਰਕ ਤੁਹਾਨੂੰ ਫਿਰ EMPLOYER ਟਾਈਮ ਸਿਰ ਚੇਂਜ ਕਰਨਾ ਪੈਣਾ ਟਾਈਮ ਸਿਰ ਰਾਈਟ EMPLOYERS ਦੇ ਕੋਲ ਜਾ ਕੇ ਸਹੀ ਤਰੀਕੇ ਕੰਮ ਕਰਨਾ ਪੈਣਾ ਐਂਡ ਯੂ ਆਲਸੋ ਹੈਵ ਟੂ ਮੇਕ ਸ਼ੋਰ ਕਿ ਤੁਸੀਂ ਆਪਣਾ ਓਪਨ ਮਾਈਂਡਡ ਹੋ ਜਾਓ ਕਿ ਜੁਗਾੜ ਵਾਲੀ ਜੌਬਾਂ ਨਹੀਂ ਕਰਨੀਆਂ ਸੌਰੀ ਪਾਰਡਨ ਮਾਈ ਲੈਂਗੁਏਜ ਬਟ ਉਹਦੇ 'ਚ ਇਹ ਹੋ ਜਾਂਦਾ ਕਿ ਅਸੀਂ ਆਪ ਹੀ ਸੋਚਦੇ ਹਾਂ ਜੀ ਅਸੀਂ ਕਰ ਲਾਂਗੇ ਕੋਈ ਨਹੀਂ ਭਾਜੀ ਨੂੰ ਕਹਿਤਾ ਉਹ ਬਣਾ ਦੇਣਗੇ ਕਾਗਜ਼ ਪੱਤਰ that would again not work ਤੁਸੀਂ ਟਾਈਮ ਲਾਓ and ਟਾਈਮ ਲਾ ਕੇ ਉਹਦੇ ਵਿੱਚ actually learn the trade and then eventually you'll see that will actually help you in future so cookery is probably the best for now I'd say ਜੀ ਬਿਲਕੁਲ ਐਂਡ ਹਰਪ੍ਰੀਤ ਜੀ ਪੁੱਛ ਰਹੇ ਨੇ ਕਿ 189 ਰਾਉਂਡ ਮਈ ਔਰ ਜੂਨ ਹਰਪ੍ਰੀਤ it makes sense ਕਿ ਉਹ ਮਈ 'ਚ ਹੋਣਾ ਚਾਹੀਦਾ ਰਾਉਂਡ but possibly ਮੇਰੇ ਹਿਸਾਬ ਨਾਲ probably first week of June the probability ਬਣ ਸਕਦੀ ਹੈ so I'd say last week of May or first week of June probably ਲక్ష్ਮੀ ਜੀ ਤੁਹਾਡਾ ਵੀ ਬਹੁਤ ਬਹੁਤ ਥੈਂਕਸ ਤੁਸੀਂ ਪ੍ਰੋਗਰਾਮ ਦੇ ਵਿੱਚ ਜੁਆਇਨ ਕੀਤਾ ਤੇ ਨਾਲ ਸਵਾਲ ਵੀ ਪੁੱਛਿਆ ਦੈਨਿਸ਼ ਅਲੀ ਜੀ ਪੁੱਛ ਰਹੇ ਨੇ ਐਨੀ New South Wales 190 and New South Wales 490 round will happen in this financial year. They will definitely, Danish. There'll be a few rounds. And Lakshmi ji keh rahe hai ki is it true that COVID visa is not extended after June? I'm not talking about 485. I'm talking about 1 year COVID visa who currently working or have a job offer. Lakshmi ji, I would say that this visa will eventually be
This category, in fact, the visa is always going to be there. It has always been there. It will always continue to be there. But this category that was added to the 408 visa will probably be eventually removed, because there is no such thing as COVID visa. It's called the Australian government endorsed event. There has to be an event for an applicant to be able to get a 408 visa. Sometimes those events are like sports events, sometimes those events are like religious events, entertainment events. But this time they chose that this event probably is going to be something that is impacted by COVID. So that's that. So COVID is obviously no longer an emergency, as has been already declared by WHO. So they will probably take that visa away. But they won't just come and say from tomorrow the visa is gone, or it's already been in the application while give us done. They'll give time for applicants to be able to get into that position, because if you see the TR, when they announced the extension of the TR, they wanted workforce without giving them a probability, like without giving them the option of PR immediately or quickly. Similarly, 408 visa is also providing them with a workforce on temporary basis, with no promise of giving them a PR. So I think probably it will be removed. Maybe, hopefully, I wouldn't say, sorry, wrong choice of word. Not hopefully, probably around the end of this calendar year. But they will give you enough notice. And Jagandeep ji कह रहे हैं कि मैम what are the chances of 190 Victoria next financial year for IT occupations with 70 points my own, or I will go with engineering technologist with same 70 points. ਜਗਨਦੀਪ ਐਸੇ ਕਿ ਜੇ 70 ਪੁਆਇੰਟਸ ਦੇ ਹਿਸਾਬ ਨਾਲ ਗੱਲ ਕਰੀਏ, ਮੈਨੂੰ ਲੱਗਦਾ ਆਈਟੀ ਦਾ ਥੋੜਾ ਜ਼ਿਆਦਾ ਚਾਂਸ ਹੋਏਗਾ, ਬਟ ਆਈਟੀ ਦੀ ਵੀ ਆਕੂਪੇਸ਼ਨ ਤੇ ਡਿਪੈਂਡ ਕਰਦਾ ਹੈ। ਇਫ ਤੁਹਾਡੀ ਜੇ ਸੌਫਟਵੇਅਰ ਸਾਈਡ ਦੀ ਹੈ ਤਾਂ 70 ਚੱਲ ਜਾਏਗਾ, ਬਟ ਜੇ ਤੁਹਾਡੀ ਨੈਟਵਰਕਿੰਗ ਸਾਈਡ ਦੀ ਹੈ ਤਾਂ ਤੁਹਾਨੂੰ ਥੋੜਾ ਜਿਹਾ ਵਧਾਉਣਾ ਪੈਣਾ ਪੁਆਇੰਟ ਸਕੋਰ ਆਪਣਾ। ਬਟ ਆਈ ਥਿੰਕ ਕੰਪੈरेबली ਦੋਨਾਂ ਦੇ ਹਿਸਾਬ ਨਾਲ 70 ਤੇ ਆਈਟੀ ਥੋੜੀ ਜ਼ਿਆਦਾ ਸਟਰੋਂਗ ਹੈ। And Samakali ji कह रहे कि social worker, welfare worker, community workers chances in next financial year. Good chances, don't worry. The amount of money they are putting in the things that I don't even want to get into the detail of, it insinuates that they are going to be looking for employees, like occupations like these. ਜੀ ਤੇ ਲక్ష్ਮੀ ਜੀ ਸਾਡੇ ਵੱਲੋਂ ਵੀ ਤੁਹਾਨੂੰ ਗੁੱਡ ਨਾਈਟ, ਥੈਂਕ ਯੂ ਵਾਂਸ ਅਗੇਨ। ਤੇ ਤਨਵੀ ਜੀ, ਜਿਸ ਤਰ੍ਹਾਂ ਕਿ ਮੈਂ ਸ਼ੁਰੂ ਵਿੱਚ ਵੀ ਕਿਹਾ ਸੀਗਾ ਕਿ ਆਸਟ੍ਰੇਲੀਆ ਦਾ ਜਦੋਂ ਬਜਟ ਰਿਲੀਜ਼ ਹੁੰਦਾ ਤੇ ਉਦੋਂ ਇਮੀਗ੍ਰੇਸ਼ਨ ਦੇ ਉੱਪਰ ਵੀ ਕਾਫੀ ਹਲਚਲ ਹੁੰਦੀ ਆ, ਤੇ ਇਸ ਸਾਲ ਹੁਣ ਤਾਂ ਕੀ ਪਤਾ ਲੱਗਿਆ ਕਿ ਕੀ ਕੁਝ ਚੇਂਜਸ ਆ ਰਹੀਆਂ ਨੇ ਬਜਟ ਦੇ ਵਿੱਚ? ਕੁਝ ਗੁੱਡ ਨਿਊਜ਼ ਹੈ, ਬੈਡ ਨਿਊਜ਼ ਆ? ਉਹਦੇ ਬਾਰੇ ਜ਼ਰੂਰ ਸਾਡੇ ਨਾਲ ਸਾਂਝ ਪਾਓ ਤੁਸੀਂ। ਮਿਕਸਡ ਨਿਊਜ਼ ਹੈ ਸ਼ਿਮਾ ਜੀ, ਆਈ ਵੁੱਡ ਸੇ। ਪਹਿਲੀ ਚੀਜ਼ ਤਾਂ ਜੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਪ੍ਰੋਗਰਾਮ ਲੈਵਲ, ਪਲਾਨਿੰਗ ਲੈਵਲ ਹੈ ਇਮੀਗ੍ਰੇਸ਼ਨ ਦਾ, ਉਹ ਯਾਨੀ ਕਿ ਜਿੰਨੇ ਨੰਬਰ ਆਫ ਮਾਈਗ੍ਰੈਂਟਸ ਦਾ ਜਾਂ ਜਿੰਨਾ ਇਹ ਪਲਾਨਿੰਗ ਉਹ ਕਰਦੇ ਨੇ ਫਾਈਨੈਂਸ਼ੀਅਲ ਈਅਰ ਦਾ, ਉਹਦੇ 'ਚ ਥੋੜਾ ਥੋੜਾ ਨੰਬਰ ਘਟਿਆ। ਦੈਟ ਮੀਨਸ ਕਿ ਇੰਪਲੋਇਰ ਸਪਾਂਸਰ ਵੀਜ਼ਾ ਦੇ ਵਿੱਚ ਵਧਾਤਾ ਇਹਨਾਂ ਨੇ ਥੋੜਾ ਜਿਹਾ, ਦੈਟ ਮੀਨਸ ਇਹਨਾਂ ਦੀ ਡਾਇਰੈਕਸ਼ਨ ਥੋੜੀ ਜ਼ਿਆਦਾ ਉਹਦੇ ਵੱਲ ਹੈ। ਬਟ ਜਿਹੜਾ 189 ਹੈ, 190 ਹੈ, 491 ਹੈ, ਇਹਨਾਂ ਦੇ ਵਿੱਚ ਨੰਬਰਸ ਥੋੜੇ ਜਿਹੇ ਘਟਾਏ ਨੇ। ਟੋਟਲ ਮਿਲਾ ਕੇ 4000 ਤੋਂ ਵੀ ਘੱਟ ਸੀਟਾਂ ਘਟ ਗਈਆਂ ਨੇ। ਗਲੋਬਲ ਟੈਲੈਂਟ ਵੀਜ਼ਾ ਦਾ ਇਹਨਾਂ ਨੇ ਨੰਬਰ ਸੇਮ ਰੱਖਿਆ। ਬਿਜ਼ਨਸ ਵੀਜ਼ਾਸ ਇਹਨਾਂ ਨੇ ਡਰਾਸਟਿਕਲੀ ਸਿੱਟਦੇ ਨੇ ਬਿਕੋਜ਼ ਦੇ ਆਰ ਨਾਟ ਗੈਟਿੰਗ ਇਨਫ ਐਪਲੀਕੇਸ਼ਨਸ ਫॉर ਇਟ। ਬਟ ਅਦਰ ਦੈਨ ਦੈਟ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆਇਆ। ਆਈ ਥਿੰਕ ਜੇ ਆਪਾਂ ਪਿਛਲੇ ਫਾਈਨੈਂਸ਼ੀਅਲ ਈਅਰ ਯਾਨੀ ਕਿ ਜਿਹੜਾ ਹੁਣ ਚੱਲ ਰਿਹਾ ਇਹਦੇ ਹਿਸਾਬ ਨਾਲ ਆਪਾਂ ਅਗਲਾ ਫਾਈਨੈਂਸ਼ੀਅਲ ਈਅਰ ਜਿਹੜਾ ਆਉਣ ਵਾਲਾ ਉਹਦੇ ਹਿਸਾਬ ਨਾਲ ਗੱਲ ਕਰੀਏ ਤਾਂ ਟੋਟਲ ਮਿਲਾ ਕੇ 5000 ਟੋਟਲ ਉਹਦਾ ਫਰਕ ਪਿਆ ਪ੍ਰੋਗਰਾਮਿੰਗ ਲੈਵਲ ਦਾ। ਦੈਟ ਮੀਨਸ ਫਰਕ ਤਾਂ ਪੈਣਾ, ਪਰ ਥੋੜੇ ਜਿਹੇ ਲੈਵਲ ਤੇ ਇਹ ਲੋਕ ਘਟਾਉਣਗੇ। ਦੂਜੀ ਚੀਜ਼ ਜਿਹੜੀ ਆਪਾਂ ਗੱਲ ਕਰਦੇ ਹਾਂ ਬਜਟ ਦੇ ਵਿੱਚ ਆਈ ਹੈ, ਬਜਟ ਦੇ ਵਿੱਚ ਬੜੇ ਸਾਰੇ ਸੈਕਟਰਸ ਇਹਨਾਂ ਨੇ ਹਾਈਲਾਈਟ ਕਰੇ ਨੇ। ਹੁਣ ਜੇ ਉਹਨਾਂ ਸੈਕਟਰਸ ਦੇ ਵਿੱਚੋਂ ਆਪਾਂ ਕੀ ਪੁਆਇੰਟਰਸ ਕੱਢੀਏ ਤਾਂ ਆਈ ਥਿੰਕ ਟੀਚਿੰਗ ਕਲੀਅਰਲੀ ਇਜ਼ ਦ ਟੌਪ। Definitely social workers and healthcare professionals will also, including nurses, will be good. Construction sector ਦਾ ਮੈਨੂੰ ਕਾਫੀ ਹੱਦ ਤੱਕ ਸਕੋਪ ਲੱਗ ਰਿਹਾ ਵਧਣਾ ਚਾਹੀਦਾ। ਸੋਲਰ ਦੇ ਜਾਂ ਰਿਨਿਊਏਬਲ ਐਨਰਜੀਜ਼ ਦੇ ਉੱਤੇ ਇਹਨਾਂ ਨੇ ਗੱਲ ਕਰੀ ਹੈ ਤਾਂ ਉਹਦਾ ਵੀ ਕਾਫੀ ਫੰਡਿੰਗ ਵੱਧ ਰਹੀ ਹੈ, ਤਾਂ ਚਾਂਸਸ ਆਰ ਦੈਟ occupations relating to that particular sector will be good, such as probably engineering ਸਾਈਡ ਦੀ ਗੱਲ ਕਰੀਏ ਤਾਂ ਇਲੈਕਟ੍ਰੀਕਲ ਮੈਕੈਨੀਕਲ ਵਗੈਰਾ ਦਾ ਉਸ ਸਾਈਡ ਤੇ ਵਧੀਆ ਰਹੇਗਾ, ਜਾਂ ਟੈਕਨੀਸ਼ੀਅਨਸ ਦੀ ਗੱਲ ਕਰ ਲਈਏ ਆਪਾਂ ਤਾਂ ਟੈਕਨੀਸ਼ੀਅਨਸ ਦਾ ਰਹੇਗਾ। ਸੋ ਆਈ ਥਿੰਕ ਦੈਟ ਵਨ। ਅਦਰ ਦੈਨ ਦੈਟ ਜੇ ਆਪਾਂ ਗੱਲ ਕਰਦੇ ਹਾਂ ਤਾਂ ਚਾਈਲਡ ਕੇਅਰ ਸੈਕਟਰ ਦੇ ਵਿੱਚ ਪ੍ਰੋਬੇਬਲੀ ਹੋ ਸਕਦਾ ਜਿੱਦਾਂ ਏਜ ਕੇਅਰ ਸੈਕਟਰ ਦੇ ਵਿੱਚ ਇਹਨਾਂ ਨੇ ਰਾਹ ਖੋਲਿਆ, ਪ੍ਰੋਬੇਬਲੀ ਇਵੈਂਚੁਅਲੀ ਚਾਈਲਡ ਕੇਅਰ ਦੇ ਵਿੱਚ ਵੀ ਸ਼ਾਇਦ ਖੋਲਣ, ਬਿਕੋਜ਼ ਦੈਟ ਇਜ਼ ਆਲਸੋ ਵਨ ਥਿੰਗ ਦੈਟ ਦੇ ਹੈਵ ਬੀਨ ਏਮਿੰਗ ਟੂ, ਬਿਕੋਜ਼ ਸਿੰਗਲ ਮਦਰਸ ਜਾਂ ਵਿਮਨ ਗੋਇੰਗ ਬੈਕ ਇਨਟੂ ਦ ਵਰਕਫੋਰਸ ਦੇ ਵਿੱਚ ਜਦੋਂ ਵੀ ਇਹ ਪੈਸਾ ਲਾਉਂਦੇ ਨੇ ਇਹਦਾ ਮਤਲਬ ਇਹ ਹੈ ਵੀ ਬੱਚੇ ਕਿਤੇ ਤਾਂ ਜਾਣਗੇ ਨਾ, ਵੀ ਜਦੋਂ
parents are actually going out working. And other than that, ਜੇ ਆਪਾਂ ਗੱਲ ਕਰੀਏ ਤਾਂ there wasn't a big talk about migration in the budget, but ਜਿਹੜਾ ਪ੍ਰੋਗਰਾਮ ਜਿਹੜਾ ਇੱਕ ਸੁਜੈਸ਼ਨਸ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਨੇ ਗੱਲ ਕਰੇ ਸੀਗੇ ਉਹਦੇ ਨਾਲ ਜੇ ਇਹਨੂੰ ਰਿਲੇਟ ਕਰੀਏ ਤੇ ਓਵਰਸੀਜ਼ ਦੀ ਮਾਈਗ੍ਰੇਸ਼ਨ ਜਾਂ ਫਿਰ ਉਹ ਮਾਈਗ੍ਰੈਂਟਸ ਜਿਨ੍ਹਾਂ ਦਾ ਆਪਣੇ ਫੀਲਡ ਦੇ ਵਿੱਚ ਕੰਮ ਹੈ ਕੁਛ ਨਾ ਕੁਛ ਉਹਨਾਂ ਦੇ ਲਈ they'll be very keen. Doesn't matter ਵੀ ਉਹ ਬੰਦਾ ਓਵਰਸੀਜ਼ ਹੋਵੇ ਜਾਂ ਇੱਥੇ ਹੋਵੇ. There is also a news which again I don't want to just basically come out and spread any misinformation but just giving you a glimpse. They are talking ਕਿ ਸ਼ਾਇਦ ਇਹ ਲੋਕ ਜਿਹੜਾ point system ਹੈ ਜਿਹੜਾ ਆਪਾਂ ਗੱਲ ਕਰਦੇ ਹਾਂ ਏਜ ਦੇ ਇੰਨੇ ਪੁਆਇੰਟ ਮਿਲ ਗਏ ਪੜ੍ਹਾਈ ਦੇ ਇੰਨੇ ਮਿਲ ਗਏ ਫਲਾਣੇ ਢਿਮਕੇ ਉਹ ਚੇਂਜ ਕਰ ਦੇਣ ਥੋੜਾ ਹੁਣ ਜੇ ਉਹ ਚੇਂਜ ਹੁੰਦਾ ਵੀ ਹੈ ਤਾਂ ਅਗਲੇ ਫਾਈਨੈਂਸ਼ੀਅਲ ਈਅਰ 'ਚ ਤਾਂ ਨਹੀਂ ਇੰਨੀ ਛੇਤੀ ਉਹਦੇ ਤੇ ਇੰਪਲੀਮੈਂਟੇਸ਼ਨ ਹੁੰਦੀ ਹੋਏਗੀ ਤਾਂ ਹੋਪਫੁਲੀ ਐਟਲੀਸਟ ਇੱਕ ਫਾਈਨੈਂਸ਼ੀਅਲ ਈਅਰ ਤਾਂ ਤੁਹਾਨੂੰ ਦੇਣਗੇ but that is also up for a little bit of a shake up, a little bit of a change. So overall ਜੇ ਗੱਲ ਕਰੀਏ budget was not too exciting ਜੇ ਮੈਂ ਕਹਿ ਲਾਂ but it was not so demoralizing ਕਿ ਆਪਾਂ ਕਹੀਏ ਕਿ PR ਦਾ ਬਿਲਕੁਲ ਹੀ ਕੰਮ ਖਤਮ ਹੈ. So things will be going almost at the same pace. ਜਿਸ ਤਰ੍ਹਾਂ ਤਨਵੀ ਜੀ ਚਲੋ ਬਜਟ ਵਿੱਚ ਤੇ ਕੋਈ ਇੰਨੀ ਖਾਸ ਇਮੀਗ੍ਰੇਸ਼ਨ ਬਾਰੇ ਨਿਊਜ਼ ਨਹੀਂ ਸੀ ਹੈਗੀ ਕੋਈ ਤੇ ਖਾਸ ਤੌਰ ਤੇ ਕੋਈ ਐਕਸਾਈਟਿੰਗ ਨਿਊਜ਼ ਨਹੀਂ ਸੀ ਪਰ ਜਿਸ ਤਰ੍ਹਾਂ ਲਿਬਰਲ ਗਵਰਨਮੈਂਟ ਜਿੰਨੀ ਦੇਰ ਰਹੀ ਆ ਉਨੀ ਦੇਰ ਤੱਕ ਸਟੂਡੈਂਟਸ ਵਾਸਤੇ ਐਂਡ ਮਾਈਗ੍ਰੈਂਟਸ ਵਾਸਤੇ ਉਹਨਾਂ ਨੇ ਟਫ ਪਾਥਵੇਜ਼ ਰੱਖੇ ਨੇ ਇੰਨੀ ਈਜ਼ੀਅਰ ਜਿਹੜੀ ਆ ਐਂਟਰੀ ਨਹੀਂ ਸੀ ਹੈਗੀ ਆਸਟ੍ਰੇਲੀਆ ਦੇ ਵਿੱਚ ਔਰ ਜਿਹੜੇ ਲੋਕ ਐਂਟਰ ਕਰ ਚੁੱਕੇ ਸੀ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਇੱਥੇ ਉਹ ਪੈਸੇ ਖਰਚ ਕਰਦੇ ਰਹਿਣ ਕਿ ਸਟੂਡੈਂਟ ਵੀਜ਼ਾ ਅੱਗੇ ਕਰੀ ਜਾਣ ਤੇ ਮਤਲਬ ਕਿ ਐਜ਼ ਅ ਨਾਟ ਪਰਮਾਨੈਂਟ ਰੈਜ਼ੀਡੈਂਟ ਐਜ਼ ਅ ਟੈਂਪਰੇਰੀ ਰੈਜ਼ੀਡੈਂਟ ਰਹਿ ਕੇ ਕਿ ਇੱਥੋਂ ਦੀ ਇਕੋਨਮੀ ਦੇ ਵਿੱਚ ਕੰਟਰੀਬਿਊਟ ਕਰਨ ਉੱਥੇ ਤੁਹਾਨੂੰ ਲੱਗਦਾ ਹੈ ਕਿ ਲੇਬਰ ਲਿਬਰਲ ਦੇ ਵਾਂਗੂ ਨਹੀਂ ਕਰੇਗੀ ਲੇਬਰ ਚਾਹੇਗੀ ਕਿ ਇੱਥੇ ਲੋਕੀ ਕਿਉਂਕਿ ਲੇਬਰ ਦੀ ਇਹੀ ਪਾਲਿਸੀ ਰਹੀ ਆ ਕਿ ਲੋਕੀ ਇੱਥੇ ਪਰਮਾਨੈਂਟ ਰਹਿਣ ਆਸਟ੍ਰੇਲੀਆ ਨੂੰ ਆਪਣਾ ਘਰ ਬਣਾਉਣ ਤੇ ਪਰਮਾਨੈਂਟ ਹੋ ਕੇ ਐਜ਼ ਆਸਟ੍ਰੇਲੀਅਨ ਰੈਜ਼ੀਡੈਂਟਸ ਇਕੋਨਮੀ ਦੇ ਵਿੱਚ ਕੰਟਰੀਬਿਊਟ ਕਰਨ ਸ਼ਮਾ ਜੀ ਜੇ ਆਪਾਂ ਗੱਲ ਕਰੀਏ ਨਾ again it depends on your perspective of analyzing the situation. Labour government ਮੇਰੇ ਹਿਸਾਬ ਨਾਲ ਜਿਹੜੀ ਕਿ ਮੇਰੀ observation ਹੈ that is Labour government is very good for Australia in terms where an average Australian is an employee. ਔਰ ਜਿੱਥੇ ਆਪਾਂ workforce ਦੀ ਗੱਲ ਕਰਦੇ ਹਾਂ they need somebody to look after them, they need somebody to give them a little bit of hike here and there. 5 cent ਵਧਾਤਾ superannuation ਚ 50 cent ਵਧਾਤਾ ਉੱਥੇ so things like these and plus if you look at it they are giving funding. There were things that made sense, there were things that didn't make sense, like for example they were increasing the funds for single parents या ਹੋਰ ਜਿਹੜੇ aged employee category ਦੇ ਵਿੱਚ ਆ ਜਾਂਦੇ ਨੇ but they're still wanting to be in the workforce and looking for work. But again they were also increasing the payment for people who were sitting and not working ਜਿਹੜੇ ਕਿ jobs ਲੱਭ ਰਹੇ ਨੇ. Again I'm saying they obviously ਉਹਨਾਂ ਨੇ ਵੀ ਇੱਕ ਪੁਆਇੰਟ ਤੇ ਟੈਕਸ ਦਿੱਤਾ ਹੈ ਜਾਂ ਗਵਰਨਮੈਂਟ ਨੂੰ ਸਪੋਰਟ ਕਰਿਆ ਆਪਣੇ ਕੰਮ ਤੋਂ they obviously should be looked after but not for the people who've been sitting and making that a habit ਕਿ ਅਸੀਂ ਡੋਲ ਦੇ ਉੱਤੇ ਹੀ ਸਰਵਾਈਵ ਕਰਨਾ. So I think there has to be a more channelized system for that matter. ਜੇ ਆਪਾਂ ਲਿਬਰਲ ਦੀ ਗੱਲ ਕਰੀਏ I think ਜੇ ਗੱਲ ਕਰੀਏ ਗਵਰਨਮੈਂਟ ਸਾਰੀਆਂ ਸੇਮ ਹੀ ਹੁੰਦੀਆਂ ਨੇ ਟ੍ਰੈਂਡ 'ਚ ਚੱਲਦੀ ਹੈ ਇਮੀਗ੍ਰੇਸ਼ਨ ਹਮੇਸ਼ਾ immigration goes uptrend and then downtrend. What happened was that ਜਦੋਂ ਲਿਬਰਲ ਇਨੀਸ਼ੀਅਲੀ ਆਈ ਸੀਗੀ ਤਾਂ ਉਸ ਟਾਈਮ ਡਾਊਨ ਟ੍ਰੈਂਡ ਚੱਲ ਰਿਹਾ ਸੀ ਇਮੀਗ੍ਰੇਸ਼ਨ ਇਹਨਾਂ ਨੇ ਲੋ ਸਿੱਟੀ ਸੀਗੀ ਐਂਡ ਆਈ ਥਿੰਕ ਆਪਾਂ ਕਈ ਵਾਰੀ ਗੱਲ ਕਰ ਚੁੱਕੇ ਹਾਂ ਆਸਟ੍ਰੇਲੀਆ ਕੈਨੇਡਾ ਨਿਊਜ਼ੀਲੈਂਡ ਐਂਡ ਨਾਓ UK ਆਲਸੋ ਪ੍ਰੋਬਬਲੀ ਹੈਜ਼ ਬਿਕਮ ਅ ਪਾਰਟ ਆਫ ਇਟ ਇਹ ਟ੍ਰੈਂਡਸ 'ਚ ਚੱਲਦੀਆਂ ਨੇ ਕੰਟਰੀ ਸਾਈਕਲ 'ਚ ਚੱਲਦੀਆਂ ਨੇ ਅੱਜ ਇਹ ਇੱਕ ਨੇ ਵਧਾਈ ਹੋਈ ਹੈ ਤਾਂ ਦੂਜੀ ਘਟਾ ਦਿੰਦੀ ਹੈ ਇਮੀਗ੍ਰੇਸ਼ਨ. We were actually walking into the good trend unfortunately when COVID hit. ਤਾਂ ਜਦੋਂ COVID hit ਹੋਇਆ ਉਸ ਟਾਈਮ ਤੇ liberal was about to pick up the migration but they couldn't do it because people were losing jobs, they could not go out and work. So we can't blame the whole thing on liberal. I'm not taking any government side but I think at the end of the day je main gal kar diya the Labour is a government that looks after their people who are here already. They are more focused on that and rightfully so obviously. ਉਹ ਸਭ ਤੋਂ ਪਹਿਲਾਂ ਆਪਾਂ ਆਪਣਾ ਘਰ ਦੇਖਾਂਗੇ ਬਾਅਦ ਚ ਆਪਾਂ ਗਵੰਡੀਆਂ ਦਾ ਸੋਚਾਂਗੇ but at the end of the day I think ਜੋ ਇਸ ਵਾਰੀ ਦਾ ਬਜਟ ਆਇਆ was to be honest not very super excited ਜਾਂ ਮੈਂ ਬਹੁਤ ਹੈਪੀ ਨਹੀਂ ਹੋਈ ਸੀਗੀ ਉਸ ਚੀਜ਼ ਨੂੰ ਦੇਖ ਕੇ. ਮੈਨੂੰ ਇਹ ਲੱਗ ਰਿਹਾ ਸੀਗਾ ਕਿ ਜਿਹੜੇ ਸਟੂਡੈਂਟਸ ਇੱਥੇ ਆ ਰਹੇ ਨੇ ਉਹ ਲਿਟਰਲੀ ਆਸਟ੍ਰੇਲੀਆ ਨੂੰ ਸਾਂਭਿਆ ਉਹਨਾਂ ਨੇ ਕੋਵਿਡ ਦੇ ਟਾਈਮ 'ਚ ਬਿਕੋਜ਼ ਆਸਟ੍ਰੇਲੀਅਨਸ ਤਾਂ ਆਪਾਂ ਘਰੇ ਬੈਠੇ ਸੀਗੇ we were basically mom
inside our houses, but students were going out doing all the deliveries. They were going out and working in the health sector. They were going out and working in the supermarkets. हर तरीके की चीज स्टूडेंट्स ने करी नो मैटर लोगों ने चाहे 100 बारी कहे डिलीवरियां नहीं ठीक कर रहे फलानी जगह ते उथे सर्विस दा they were actually putting their lives on line while the COVID is on the peak and then now overlooking कि बस साडा काम बन गया कोई गल नहीं हुण ਅਸੀਂ ਦੇਖਾਂਗੇ ਤੁਸੀਂ ਐਕਸਪੀਰੀਅੰਸ ਲਿਆਓ ਫਲਾਣਾ ਲਿਆਓ ਤਾਂ ਅਸੀਂ ਉਹ ਕਰਾਂਗੇ that I don't find very fair so that way ਮੈਂ ਲੇਬਰ ਦੀ ਇਸ ਨੌਲੇਜ ਬੜੀ ਫੈਨ ਨਹੀਂ ਹੋਈ ਕਿਉਂਕਿ ਮੈਨੂੰ ਇਸ ਵਾਰੀ ਦਾ ਬਜਟ ਸਟੂਡੈਂਟਸ ਵੱਲ ਦਾ ਇੰਨਾ ਜ਼ਿਆਦਾ ਸਟਰੋਂਗ ਨਹੀਂ ਲੱਗਿਆ ਹਾਂਜੀ ਔਰ ਦੇਖੋ ਹਾਲੇ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਜਿਹੜੀ ਲੇਬਰ ਸ਼ਾਰਟੇਜ ਹੈ ਉਹ ਖਤਮ ਨਹੀਂ ਹੋਈ ਤੇ ਇਹਨਾਂ ਨੇ ਇਹ ਕਹਿ ਵੀ ਦਿੱਤਾ ਹੈ ਕਿ ਸਟੂਡੈਂਟਸ ਨੂੰ ਵਾਪਸ 48 ਆਵਰਸ ਫੋਰਟਨਾਈਟ ਕੰਮ ਤੇ ਭੇਜ ਦੇਣਗੇ ਸਮਝ ਜਦੋਂ ਅਸੀਂ ਟੀਆਰ ਦੀ ਜੋ ਆਪਾਂ ਜਦੋਂ ਟੀਆਰ ਦੀ ਗੱਲ ਕਰੀ ਸੀਗੀ ਇਫ ਯੂ ਰਿਮੈਂਬਰ ਜਦੋਂ ਅਸੀਂ ਗੱਲ ਕਰੀ ਸੀ ਟੀਆਰ ਇਹਨਾਂ ਨੇ ਵਧਾਤੀ ਹੈ 3 ਸਾਲ ਕਰਤੀ ਹੈ ਜਾਂ ਹੁਣ ਵਧਾ ਕੇ 5 ਸਾਲ ਕਰ ਰਹੇ ਨੇ we also mentioned that ਕਿ I don't know if it's a trap ਕਿ ਇਹ genuinely actually ਤੁਹਾਡੇ ਫਾਇਦੇ ਦੀ ਗੱਲ ਹੈ because ਜੇ ਇਹਨਾਂ ਨੂੰ ਫ੍ਰੀ ਫੰਡ ਚ ਵਰਕਫੋਰਸ ਮਿਲ ਰਹੀ ਹੈ ਟੈਂਪਰੇਰੀ ਵੀਜ਼ਾ ਤੇ ਜਿੱਥੇ ਇਹਨਾਂ ਨੂੰ ਪੀਆਰ ਦੇਣ ਦੀ ਕਿਉਂਕਿ ਪੀਆਰ ਦੇ ਵਿੱਚ ਮਤਲਬ ਕੀ ਹੁੰਦਾ ਕੱਲੀ ਪੀਆਰ ਨਹੀਂ ਹੈ ਹਾਊਸਿੰਗ ਤਾਂ ਸਾਹਮਣੇ ਆ ਰਿਹਾ ਫਿਰ ਉਹ ਤੋਂ ਬਾਅਦ ਜਦੋਂ ਤੁਸੀਂ ਸਿਸਟਮ ਤੇ ਆ ਜਾਂਦੇ ਹੋ ਤੁਹਾਨੂੰ ਮੈਡੀਕੇਅਰ ਵੀ ਮਿਲਦਾ ਤੁਸੀਂ ਸਿਸਟਮ ਤੇ ਆ ਜਾਂਦੇ ਹੋ ਤਾਂ ਤੁਹਾਨੂੰ ਸੈਂਟਰਲਿੰਕ ਵੀ ਮਿਲਦਾ ਤੁਹਾਨੂੰ ਪੈਰੈਂਟਿੰਗ ਪੇਮੈਂਟਸ ਵੀ ਮਿਲਦੀਆਂ ਨੇ ਤੁਸੀਂ ਜੇ ਵਰਕਫੋਰਸ ਦੇ ਵਿੱਚ ਨਹੀਂ ਹੈਗੇ ਤੁਹਾਨੂੰ ਰੋਲ ਵੀ ਮਿਲਦੀ ਹੈ so they're basically just not wanting to have that burden increase but at the same time they want to encash the skills they have so temporary visa ਤੇ ਰੱਖ ਕੇ ਉਹਨਾਂ ਤੋਂ ਕੰਮ ਵੀ ਲਈ ਜਾਣਗੇ ਉਹਨਾਂ ਦੇ liability ਵੀ ਨਹੀਂ ਹੋਗੀ so I think they'll have to balance it out somewhere ਕਿਉਂਕਿ end of the day student ਮਤਲਬ ਕਿ ਸਾਡਾ ਥੋੜਾ ਜਿਹਾ ਸੌਫਟ ਕਾਰਨਰ ਹੋ ਜਾਂਦਾ ਹੈ ਨਾ ਸਟੂਡੈਂਟਸ ਵੱਲੇ ਜਾਂ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਵਾਸਤੇ ਕਿਉਂਕਿ ਅਸੀਂ ਵੀ ਉਹਨਾਂ ਸ਼ੂਜ਼ ਵਿੱਚ ਰਹੇ ਆ ਬਟ ਵੇਖਿਆ ਜਾਵੇ ਤੇ ਐਜ਼ ਅ ਗਵਰਨਮੈਂਟ ਹੈ ਨਾ ਕਿ ਉਹ ਦੇਸ਼ ਵਾਸਤੇ ਚੰਗਾ ਕਰ ਰਿਹਾ ਉਹ ਦੇਸ਼ ਵਾਸਤੇ ਜੋ ਵਧੀਆ ਹੈ ਨਾ ਦੇਸ਼ ਨੂੰ ਵਧੀਆ ਰਨ ਕਰਨ ਵਾਸਤੇ ਦੇਸ਼ ਦਾ ਸਿਸਟਮ ਅੱਛਾ ਬਣਾਉਣ ਵਾਸਤੇ ਹੈ ਨਾ ਕਿ ਮੈਂ ਤੁਹਾਨੂੰ ਕਹਤਾ ਹੈ that's what I say when you look at the government labor has looked after their people well ਤੁਹਾਨੂੰ ਯਾਦ ਹੈ ਜਦੋਂ ਕੈਵਨ ਰਟ ਦੇ ਟਾਈਮ ਦੇ ਵਿੱਚ ਵੀ ਜਦੋਂ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਸੀਗਾ ਤਾਂ ਉਹਨਾਂ ਨੇ ਵੀ 900 ਪਤਾ ਨਹੀਂ ਕਿੰਨੀਆਂ payments everybody got the payments and Kevin Rudd was also a labor minister so they have done wonderful for Australians as a whole but what I'm just simply wanting to make my point here is ke jede migrants in fact Australia is a country of migrants ਜੇ ਕੋਈ ਪਹਿਲਾਂ ਆ ਗਿਆ ਔਰ ਕੋਈ ਬਾਅਦ ਚ ਆ ਰਿਹਾ that doesn't really give like it doesn't look fair because eventually ਸਾਰਿਆਂ ਨੇ ਇੱਕ ਪੁਆਇੰਟ ਤੇ ਆਣੇ ਆ ਬਾਕੀ ਜਿਹੜੇ ਹੋਣਗੇ ਉਹ ਪੁਰਾਣੇ ਹੋਈ ਜਾਣਗੇ so I think it goes both ways ਮਤਲਬ ਅਸੀਂ ਇਹ ਨਹੀਂ ਕਰ ਸਕਦੇ ਕਿ ਉਹਨਾਂ ਦਾ ਸਟੂਡੈਂਟ ਦਾ ਇੰਟਰਨੈਸ਼ਨਲ ਪੈਸਾ ਰੱਖੀਏ ਉਹ ਤੋਂ ਬਾਅਦ ਵੀ ਚਲੋ ਜੀ ਥੈਂਕ ਯੂ ਵੈਰੀ ਮਚ ਇਸ ਤਰ੍ਹਾਂ ਨਹੀਂ ਮਤਲਬ ਕਿ they have to balance ਕੈਨੇਡਾ ਨਹੀਂ ਸਕਦਾ ਆਸਟ੍ਰੇਲੀਆ ਮਾਈਗ੍ਰੈਂਟਸ ਦੇ ਬਿਨਾਂ ਚੱਲ ਹੀ ਨਹੀਂ ਸਕਦਾ ਸਟੂਡੈਂਟਸ ਦੇ ਬਿਨਾਂ ਜਾਂ ਮਤਲਬ ਕਿ ਉਸ ਤਰ੍ਹਾਂ ਮਤਲਬ ਕਿ ਬਾਹਰੋਂ ਲੇਬਰ ਤੋਂ ਬਗੈਰ ਚੱਲ ਹੀ ਨਹੀਂ ਸਕਦਾ ਸੋ ਉਹਨਾਂ ਨੂੰ ਇਹ ਵੀ ਕਰਨਾ ਚਾਹੀਦਾ ਜਿੱਥੇ ਉਹ ਆਪਣੇ ਰੈਜ਼ੀਡੈਂਟਸ ਨੂੰ ਆਪਣੇ ਸਿਟੀਜ਼ਨਸ ਨੂੰ ਲੁੱਕ ਆਫਟਰ ਕਰਦੇ ਆ ਉੱਥੇ ਜਿਨ੍ਹਾਂ ਤੇ ਡਿਪੈਂਡੈਂਟ ਨੇ ਹੈ ਨਾ ਕਿ ਵਰਕ ਫੋਰਸ ਉਹਨਾਂ ਨੂੰ ਵੀ ਲੁੱਕ ਆਫਟਰ ਕਰਨਾ ਚਾਹੀਦਾ ਮੈਂ ਆਈ ਥਿੰਕ ਸਮਝ ਇਹ ਪਹਿਲਾਂ ਵੀ ਇਹ ਚੀਜ਼ ਇਟਸ ਲਾਈਕ ਅ ਫਨੀ ਮੀਮ ਦੈਟ ਗੋਜ਼ ਅਰਾਊਂਡ ਇਨ ਦ ਮਾਈਗ੍ਰੇਸ਼ਨ ਗਰੁੱਪਸ ਕਿ ਇੱਕ ਪਾਸੇ ਆਸਟ੍ਰੇਲੀਅਨ ਬਣਿਆ ਹੋਇਆ ਜਿਹੜਾ ਕਿ ਪ੍ਰੀ ਕੋਵਿਡ ਕਹਿ ਰਿਹਾ ਵਾਈ ਆਰ ਯੂ ਗੈਟਿੰਗ ਆਲ ਦ ਮਾਈਗ੍ਰੈਂਟਸ ਦੇ ਆਰ ਟੇਕਿੰਗ ਆਰ ਜੌਬਸ ਐਂਡ ਦੈਨ post COVID they are saying why aren't you getting all the migrants to take our jobs so they have come to realize कि साडी communities ਜਿਹੜੀਆਂ international communities they're hard working people when they come here they are law abiding and they are hard working they pay their taxes so I think they should do the fair cannot survive without migrants and unfortunately ਕਿ ਹੁਣ ਮਤਲਬ ਕਿ ਚਲੋ ਇਹਨਾਂ ਨੇ ਕਰ ਦਿੱਤਾ ਹੈ ਕਿ ਸਟੂਡੈਂਟਸ ਆਉਂਦੇ ਨੇ ਪਹਿਲੋਂ ਵਿਚਾਰੇ ਪੈਸਾ ਖਰਚ ਕਰਦੇ ਨੇ ਇੰਨਾ ਚਿਰ ਕਿੰਨੀ ਦੇਰ ਐਜ਼ ਅ ਟੈਂਪਰੇਰੀ ਰੈਜ਼ੀਡੈਂਟ ਇਹਨਾਂ ਦੀ ਇਕਨੋਮੀ ਨੂੰ ਚਲਾਉਂਦੇ ਨੇ ਤੇ ਫਿਰ ਕਿੰਨੇ ਸਾਲਾਂ ਬਾਅਦ ਕਈਆਂ ਨੂੰ ਤੇ ਮੈਂ ਸੁਣਿਆ 14 15 ਸਾਲ ਵਿਚਾਰਿਆਂ ਨੂੰ ਹੋ ਗਏ ਨੇ ਤੇ ਉਹ ਹਾਲੇ ਤੱਕ ਪਰਮਾਨੈਂਟ ਨਹੀਂ ਬਣ ਸਕੇ ਬਿਲਕੁਲ ਜੀ Sameer Azam ji puch rahe कि next year immigration system is it going to be point based or focused on occupation shortage? Sameer, both a bit of both. They are looking at probably eventually making one occupation list in future. So occupation list would also be seeing a lot of changes.
But what point system that we're talking about, point system is also obviously they've suggested that it should be changed, because again, there are factors that people are able to get by staying in Australia. Again, now my shift is towards the people who are applying from overseas, who have genuinely gained experience in their fields. उनको एक्सपीरियंस मिलता है, जेन्युइनली अपने एक्सपीरियंस के ऊपर पॉइंट्स मिलते हैं, उनको अपने एज के फैक्टर के पॉइंट्स गिर जाते हैं, उनको ऑस्ट्रेलियन स्टडी के पॉइंट्स नहीं मिलते, उनको प्रोफेशनल ईयर के पॉइंट्स नहीं मिलते. सो व्हाट दे आर ट्राइंग टू डू इज दे आर ट्राइंग टू मेक इट मोर equal, balanced for both sides. But it's basically for international students. My advice: keep your state nomination options open. Don't just rely on 189. So that's what. Just take the hint from me, for that matter. एंड तनवी जी, ਸਲੀਨਾ ਸਰਕੀ ਜੀ ਕਹਿ ਰਹੇ ਲਵ ਯੂ ਤੇ ਸਿੱਧੂ ਮੂਸੇਵਾਲਾ. ਆਈ ਵਿਸ਼ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਗੱਲ ਕਰ ਸਕਦੇ, ਬਟ ਸੌਰੀ ਕਿਉਂਕਿ ਇਹ ਸਾਡਾ ਵੀਜ਼ਾ ਟਾਕ ਟਾਈਮ ਪ੍ਰੋਗਰਾਮ ਹੈ ਤੇ ਇਹਦੇ ਵਿੱਚ ਅਸੀਂ ਇਹਦੇ ਬਾਰੇ ਨਹੀਂ ਡਿਸਕਸ ਕਰ ਸਕਦੇ. ਚਲੋ ਇੱਕ ਚੀਜ਼ ਸਿੱਧੂ ਦੀ ਆਪਾਂ ਕਹਿ ਦਿੰਦੇ ਹਾਂ, ਜਿੱਦਾਂ ਉਹ ਚੜ੍ਹਦੀ ਕਲਾ ਸਾਰਿਆਂ ਨੂੰ ਕਹਿੰਦਾ ਸੀਗਾ, ਤੁਸੀਂ ਬਸ ਉਹ ਰੱਖੋ. ਬਸ ਬਿਲਕੁਲ ਚੜ੍ਹਦੀ ਕਲਾ ਚ ਰਹੋ. ਐਂਡ ਜਾਂਦੇ ਜਾਂਦੇ ਆਪਾਂ ਤਨਵੀ ਜੀ ਜਿਹੜੇ ਆਕੂਪੇਸ਼ਨਸ ਨੇ ਹੈ ਨਾ, ਕਿ ਕਿਹੜੇ ਕਿੰਨਾ ਦੇ ਜ਼ਿਆਦਾ ਚਾਂਸਿਸ ਹੋਣਗੇ ਨੀਅਰ ਫਿਊਚਰ ਦੇ ਵਿੱਚ, ਕਿ ਉਹਦੇ ਬਾਰੇ ਆਪਾਂ ਜਲਦੀ ਜਲਦੀ ਗੱਲ ਕਰ ਲਈਏ ਕਿਉਂਕਿ ਆਪਾਂ ਕੋਲ ਸਮਾਂ ਵੀ ਘੱਟ ਰਹਿ ਗਿਆ. ਤੇ ਬਸ ਇਹੀ I think Shama ji, teachers on the top, any teachers and early childhood teachers ਦਾ ਸਭ ਤੋਂ ਜ਼ਿਆਦਾ ਇਸ ਟਾਈਮ ਸ਼ਾਰਟੇਜ ਹੈ. ਫਿਰ ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਟੀਚਰਸ ਓਨਲੀ ਸਟੇਟ ਨੋਮੀਨੇਸ਼ਨ ਲਈ ਜਾਂਦੇ ਨੇ, ਬਟ ਦੇ ਆਰ ਗੁੱਡ. ਸੈਕੰਡਰੀ ਸਕੂਲ ਟੀਚਰਸ ਆਰ ਗੁੱਡ. ਸੋ ਆਈ ਥਿੰਕ ਜੇ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਸੋਚ ਰਹੇ ਹੋ, ਟਰਾਈ ਕਰੋ ਕਿ ਉਹਨਾਂ ਨੂੰ ਇੰਨਾ ਇਕਵਿਪ ਕਰੋ ਇੰਡੀਆ 'ਚ, ਪਾਕਿਸਤਾਨ 'ਚ ਜਿੱਥੋਂ ਬੱਚੇ ਆ ਰਹੇ ਨੇ, ਕਿ ਉਹਨਾਂ ਨੂੰ ਇੱਥੇ ਆ ਕੇ ਟੀਚਿੰਗ ਦੀ ਪੜ੍ਹਾਈ ਲੈਣ ਦਾ ਆਪਸ਼ਨ ਬਣ ਪਾਏ. That is a good career and that is a good PR option. Nursing definitely has been there, is there, will probably continue to stay in the priority. Welfare sector, social worker sector is also good. Aged care sector ਦੇ ਵਿੱਚੋਂ ਕੁਝ secondary options ਨਿਕਲ ਕੇ ਆ ਰਹੀਆਂ ਨੇ. Then we will be looking at a lot of occupations from construction sector. ਇਹ ਮੇਰੀ calculation ਹੈ. Some IT occupations are looking good. Engineering ਚ mechanical and electrical seem to be looking good. Technicians ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, again electricians ਜੇ ਤੁਸੀਂ ਕਰ ਸਕਦੇ ਹੋ, because now ਆਪਣੇ ਬੱਚੇ ਜਿਹੜੇ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਾਂ ਹੋਰ ਕੰਟਰੀਜ਼ ਚ ਆਉਂਦੇ ਨੇ, they don't really get into electrician side. Beautiful occupation, good chance of PR and it's good career also. But other than that, ਜੇ ਆਪਾਂ ਗੱਲ ਕਰੀਏ ਛੋਟੇ ਮੋਟੇ occupation ਜਿਹੜੇ ਵੀ ਜਿੰਨੇ ਵੀ ਬਾਕੀ ਸਾਰੇ options ਨੇ, ਉਹ state nomination ਵੱਲ ਫਿਰ ਵੀ ਖੁੱਲੇ ਰਹਿਣਗੇ. 189 looks to be more focused on these key occupations. ਜੀ ਤਨਵੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ. ਤੇ ਅਸੀਂ ਜ਼ਰੂਰ ਆਉਂਦੇ ਸਮੇਂ ਵਿੱਚ ਮੇਬੀ ਨੈਕਸਟ ਫੋਰਟਨਾਈਟ ਜਦੋਂ ਅਸੀਂ ਫਿਰ ਦੁਬਾਰਾ ਲਾਈਵ ਹੋਵਾਂਗੇ, ਜ਼ਰੂਰ ਜਿਹੜੇ ਆਫਸ਼ੋਰ ਆਪਣੇ ਹੋਣਗੇ ਜਿਨ੍ਹਾਂ ਦੇ ਮਤਲਬ ਸਾਡਾ ਪ੍ਰੋਗਰਾਮ ਵੇਖਦੇ ਨੇ, ਤੇ ਉਹਨਾਂ ਦੇ ਦਿਮਾਗ ਵਿੱਚ ਵੀ ਆ ਰਿਹਾ ਕਿ ਜੇ ਅਸੀਂ ਜਾ ਕੇ ਉੱਥੇ ਪੜ੍ਹਨਾ ਨਹੀਂ ਆ ਆਸਟ੍ਰੇਲੀਆ ਦੇ ਵਿੱਚ, ਤੇ ਕਿਹੋ ਜਿਹਾ ਘੱਟ ਤੋਂ ਘੱਟ ਸਾਨੂੰ ਪੜ੍ਹਨਾ ਪਵੇ, ਹੈ ਨਾ, ਕਿ ਉਹਨਾਂ ਨੂੰ ਆਪਣੀ ਪੜ੍ਹਾਈ ਉੱਥੇ ਇੰਡੀਆ ਦੇ ਵਿੱਚ ਕਿਹੜੀ ਪੜ੍ਹਾਈ ਕਰਨ ਤਾਂ ਕਿ ਉਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਆ ਕੇ ਘੱਟ ਪੜ੍ਹਨਾ ਪਵੇ. ਆਪਾਂ ਇਸ ਦੇ ਉੱਪਰ ਇੱਕ ਸੈਸ਼ਨ ਜ਼ਰੂਰ ਕਰਾਂਗੇ. ਡੈਫੀਨਿਟਲੀ, ਇਨਫੈਕਟ ਅਸੀਂ ਇਹੀ ਕਰਦੇ ਹਾਂ ਕਿ ਨੈਕਸਟ ਸੈਸ਼ਨ ਆਪਾਂ ਕਰਾਂਗੇ ਓਵਰਸੀਜ਼ ਦੇ ਲਈ, ਤਾਂ ਕਿ ਬੱਚੇ ਉਹ ਤੋਂ ਪ੍ਰੀਪੇਅਰਡ ਹੋ ਕੇ ਇੱਥੇ ਆਉਣ. ਜੀ, ਤੇ ਤਾਂ ਕਿ ਕਿਉਂਕਿ ਹਰ ਇੱਕ ਨਹੀਂ ਅਫੋਰਡ ਕਰ ਸਕਦਾ ਹੈ ਨਾ ਐਜ਼ ਅ ਸਟੂਡੈਂਟ ਇੱਥੇ ਆ ਕੇ, ਜਾਂ ਇੰਨਾ ਸਮਾਂ ਵੀ ਨਹੀਂ, ਅਗਲਾ ਸਮਾਂ ਐਂਡ ਪੈਸਾ ਦੋਨੇ ਚੀਜ਼ਾਂ. ਇਟ ਮੇਕਸ ਸੈਂਸ ਸ਼ਰਮਾ ਜੀ. ਆਪਣੇ ਇੰਡੀਆ ਦਾ ਐਜੂਕੇਸ਼ਨ ਸਿਸਟਮ ਆਈ ਥਿੰਕ ਦੈਟ ਇਜ਼ ਆਲਸੋ ਗੋਇੰਗ ਥਰੂ ਅ ਲੋਟ ਆਫ ਚੇਂਜਸ. ਮੈਂ ਰੀਸੈਂਟਲੀ ਸੁਣਿਆ ਕਿ ਆਸਟ੍ਰੇਲੀਅਨ ਐਜੂਕੇਸ਼ਨ ਸਿਸਟਮ ਦੇ ਉੱਤੇ ਈਅਰ 12 ਤੱਕ ਉਹਨਾਂ ਦਾ ਸਿਸਟਮ ਚੇਂਜ ਹੋ ਰਿਹਾ, ਐਂਡ ਇੰਡੀਆ ਇਜ਼ ਬ੍ਰਿਲੀਅੰਟ ਐਜੂਕੇਸ਼ਨ ਵਾਈਜ਼. ਸੋ ਮੇਰੇ ਹਿਸਾਬ ਨਾਲ ਇੰਡੀਆ ਛੱਡੋ, ਇਕੱਲਾ ਇੰਡੀਆ ਕੀ, ਪਾਕਿਸਤਾਨ ਦੇ ਵੀ ਬੱਚੇ ਆਉਂਦੇ ਨੇ, ਇੰਜੀਨੀਅਰਸ ਨੇ, ਇੰਨੇ ਸਾਰੇ ਪ੍ਰੋਫੈਸ਼ਨਲਸ ਨੇ, ਨੇਪਾਲ ਸਾਈਡ ਤੋਂ, ਬੰਗਲਾਦੇਸ਼ ਤੋਂ, educated people are coming from there. So I think it makes me really happy to say ਕਿ ਬਹੁਤ ਸਾਰੇ ਬੱਚੇ ਉੱਥੋਂ ਸਿੱਧੀ PR ਲੈ ਕੇ ਆ ਰਹੇ ਨੇ ਅੱਜ ਦੀ ਘੜੀ 'ਚ, and that's what we'll discuss about next session, ਤਾਂ ਕਿ ਉਹਨਾਂ ਨੂੰ ਇੱਕ ਆਈਡੀਆ ਹੋ ਜਾਏ ਵੀ ਉੱਥੇ ਕੀ ਪੜ੍ਹੀਏ, ਕੀ ਐਕਸਪੀਰੀਅੰਸ ਲਈਏ, ਜਿਹਦੇ ਨਾਲ ਸਾਡੇ PR ਦੇ ਆਪਸ਼ਨਸ ਡਾਇਰੈਕਟਲੀ ਬਣ ਜਾਣ. ਜੀ ਬਿਲਕੁਲ. ਤੇ ਮੈਨੂੰ ਲੱਗਦਾ ਕਿ ਹੁਣ ਆਪਾਂ ਇਜਾਜ਼ਤ ਲੈਂਦੇ ਹਾਂ ਸਰੋਤਿਆਂ ਤੋਂ, ਤੇ 15 ਦਿਨਾਂ ਬਾਅਦ ਫਿਰ ਆਪਾਂ ਇਹੀ ਟੌਪਿਕ ਲੈ ਕੇ ਹਾਜ਼ਰ ਹੋਵਾਂਗੇ. ਬਹੁਤ ਬਹੁਤ ਧੰਨਵਾਦ ਤੁਹਾਡਾ. ਥੈਂਕ ਯੂ ਜੀ. ਹਾਂਜੀ, ਸੋ ਇਹ ਸਨ ਜੀ ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ, ਜਿਨ੍ਹਾਂ ਦਾ ਫੋਨ ਨੰਬਰ ਇਸ ਟਾਈਮ ਸਾਡੀ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ. ਤੁਸੀਂ ਨੋਟ ਕਰਕੇ ਕਿਸੇ ਭੈਣ ਭਰਾ ਨੂੰ ਅੱਗੇ ਦੇਣਾ ਹੋਵੇ, ਜਾਂ ਆਪਣੇ ਵਾਸਤੇ ਤੁਸੀਂ ਇਹਨਾਂ ਦੇ ਨਾਲ ਅਪੁਆਇੰਟਮੈਂਟ ਬਣਾਉਣੀ ਹੋਵੇ, ਇਸੇ ਨੰਬਰ ਤੇ ਤੁਸੀਂ ਕਾਲ ਕਰਕੇ ਅਪੁਆਇੰਟਮੈਂਟ ਬਣਾ ਸਕਦੇ ਹੋ ਤੇ ਤਨਵੀ ਜੀ ਨੂੰ ਮਿਲ ਸਕਦੇ ਹੋ. ਤੇ ਹੁਣ ਮੈਨੂੰ ਵੀ ਦੇਵੋ ਇਜਾਜ਼ਤ, ਤੇ ਜਿਸ ਤਰ੍ਹਾਂ ਕਿ ਤਨਵੀ ਜੀ ਨੇ ਵੀ ਕਿਹਾ ਕਿ ਅਸੀਂ 15 ਦਿਨਾਂ ਤੋਂ ਬਾਅਦ ਇੱਕ ਸੈਸ਼ਨ ਲੈ ਕੇ ਆਵਾਂਗੇ, ਜਿਹਦੇ ਵਿੱਚ ਕਿ ਤੁਸੀਂ ਐਜ਼ ਅ ਸਟੂਡੈਂਟ ਜੇ ਨਹੀਂ ਆਉਣਾ ਚਾਹੁੰਦੇ ਆਸਟ੍ਰੇਲੀਆ ਦੇ ਵਿੱਚ ਆਪਣੇ ਸਕਿੱਲ ਬੇਸਡ
ਜਿਹੜਾ ਐਕਸਪੀਰੀਅੰਸ ਲੈ ਕੇ ਡਾਇਰੈਕਟ ਆਪਣੇ ਪੁਆਇੰਟ ਬੇਸ ਦੇ ਉੱਪਰ ਤੁਸੀਂ ਪਰਮਾਨੈਂਟ ਰੈਜ਼ੀਡੈਂਸ ਲੈਣਾ ਚਾਹੁੰਦੇ ਹੋ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਮੂਵ ਹੋਣਾ ਚਾਹੁੰਦੇ ਹੋ, ਤੇ ਉਹਦੇ ਬਾਰੇ ਜਾਣਕਾਰੀ ਲੈ ਕੇ ਆਉਣਗੇ ਤਨਵੀ ਜੀ। ਤੇ ਹੁਣ ਤੁਸੀਂ ਮੈਨੂੰ ਵੀ ਦਿਓ ਇਜਾਜ਼ਤ, ਸੁਣਦੇ ਰਹੋ ਸਾਂਝੀ ਰੇਡੀਓ, ਆਵਾਜ਼ ਦਿਲਾਂ ਦੀ।